बंदन पद पंकज बंदन सिमरो अंगद दोख निकंदन अमरदास गुर हृदयताबो गुर हृदयताबो श्री गुरु रामदास गुण गावो श्री अर्जुन विघ्नन के नाशक विघ्नन के नाशक हर गोविंद शोभ सुमत प्रकाशक श्री हर राय नमो कर जोरी नमो कर जोरी गुर हर कृष्ण मनाए बहोरी तेग बहादुर परम कृपाला परम कृपाला श्री गुरु गोविंद सिंह विशाला तरुण तरा पर पुन पुन शीसा पुन पुन शीसा बंदों बार बार जगदीशा जिसमें अमृत ज्ञान है मानक भगत वैराग श्री गुरु ग्रंथ साहिब दद बंदों कर अनुराग श्री गुरु शब्द कमाए जिन जीते पंच बिकार तिन संतन को बंदना सिर चरणन परतार एक अंकारा सतगुरु तेहे प्रसाद सच हो वाहिगुरु जी की फतेह बिघ्न विनाशन सोए सतनाम श्री वाहिगुरु साहिब जी दोहरा हर गोपाल सिख होए कर पिता बिशंभर दास हाथ जोर बूझन लग्यो श्री सतगुर के पास हर गोपाल सिख होए कर परम सन्मान जोग गुरु रूप गुरु खालसा सात संग जी वाहिगुरु जी का खालसा वाहिगुरु जी की फतेह आप सरबत संगत बहुत बहुत वड्डियां भागा वाले हो जिन्हां नूं दसां पातशाहियां दे पावन प्रतख सरूप सतगुरु तख्त टबर छत्र दे मालक सतगुरु लोक परलोक दियां बख्शिशां दे दाते सतगुरु धन धन सतगुरु श्री गुरु ग्रंथ साहिब सच्चे पातशाह महाराज जी दी पावन परम पवित्र हजूरी विखे सतगुरां दे दर्शन करन दा
हजूरी विच नतमस्तक होण दा सतसंगत दे विच जुड़ करके मनुखा जीवन दीआं घड़ियां नूं सफल करन दा शुभ सुभागा समां प्राप्त हो रहा है। ਇਹ ਅਸਥਾਨ ਮਹਾਨ ਤਪੱਸਵੀ ਮਹਾਨ ਕਰਨੀ ਕਮਾਈ ਵਾਲੇ ਮਹਾਂਪੁਰਖ ਸੰਤ ਬਾਬਾ ਜਵਾਹਰਦਾਸ ਜੀ ਨਗਰ ਸੂਸ ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਮਹਾਨ ਸਿਮਰਨ ਕੀਤਾ, ਭਗਤੀ ਕੀਤੀ, ਬੰਦਗੀ ਕੀਤੀ, ਤਪ ਕੀਤਾ, ਨਾਲ ਨਾਲ ਬਹੁਤ ਭਾਰੀ ਸੇਵਾ ਵੀ ਕਰਦੇ ਰਹੇ ਔਰ ਜਿਸ ਵਕਤ ਉਹਨਾਂ ਨੇ ਇਸ ਅਸਥਾਨ ਦੇ ਉੱਤੇ ਰਹਿ ਕੇ परमेश्वर की बंदगी की सिमरन किया उन्होंने हिरदे विच संकल्प होया कि इत्थे भी एक सुंदर गुरु का निशान साहब चुलाया जाए ता कि संगतां गुरु निशान के दर्शन करके और इस स्थान ते आके गुरबाणी पढ़ सुन के सतसंगत करके सेवा करके अपना जीवन सफल कर सकन। ਤਾਂ ਉਹਨਾਂ ਨੇ ਉਸ ਵਕਤ ਇਸ ਅਸਥਾਨ 'ਤੇ ਜਦੋਂ ਨਿਸ਼ਾਨ ਸਾਹਿਬ ਲਗਾਏ ਔਰ ਉਹਨਾਂ ਦੇ ਸੱਚਖੰਡ ਪਿਆਨੇ ਤੋਂ ਬਾਅਦ ਇਹ ਨਿਸ਼ਾਨ ਸਾਹਿਬ ਜੀ ਦਾ ਜੋੜ ਮੇਲਾ 100 ਸਾਲ ਤੋਂ ਉੱਤੇ ਹੋ ਗਿਆ। ਹਰ ਸਾਲ ਜਦੋਂ ਜੇਠ ਦੀ ਸੰਗਰਾਂਦ ਵੇਲੇ ਇਹ ਨਿਸ਼ਾਨ ਸਾਹਿਬ ਚਲਾਇਆ ਜਾਂਦਾ ਹੈ, ਭਾਵ ਇਸ ਨਿਸ਼ਾਨ ਸਾਹਿਬ ਜੀ ਦੇ ਵਸਤਰ ਬਦਲੇ ਜਾਂਦੇ ਹਨ, ਚੋਲਾ ਧਾਰਨ ਕਰਵਾਇਆ ਜਾਂਦਾ ਹੈ। ਉਸ ਦਿਨ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਇਸ ਅਸਥਾਨ 'ਤੇ ਆ ਕੇ ਸੇਵਾ ਵੀ ਕਰਦੀਆਂ, ਦਰਸ਼ਨ ਵੀ ਕਰਦੀਆਂ, ਹਾਜ਼ਰੀ ਭਰ ਕੇ ਆਪਣਾ ਜੀਵਨ ਵੀ ਸਫਲ ਕਰਦੀਆਂ ਹਨ। ਗੁਰੂ ਘਰ ਦੀ ਵੀ ਇਹ ਪੁਰਾਣੀ ਰਹੁ ਰੀਤ ਹੈ ਕਿ ਜਿੱਥੇ ਜਿੱਥੇ ਗੁਰੂ ਕੇ ਸਿੱਖ ਗੁਰ ਅਸਥਾਨ ਸਥਾਪਿਤ ਕਰਦੇ ਸਨ ਪਹਿਲਾਂ ਉੱਥੇ ਗੁਰੂ ਕਾ ਨਿਸ਼ਾਨ ਸਾਹਿਬ ਵੀ ਝੁਲਾਇਆ ਜਾਂਦਾ ਸੀ, ਫਿਰ ਸੁੰਦਰ ਅਸਥਾਨ ਬਣਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਔਰ ਲੰਗਰ ਦੀ ਸੇਵਾ ਪ੍ਰਾਰੰਭ ਕੀਤੀ ਜਾਂਦੀ ਸੀ, ਨਾਲ ਨਾਲ ਕੀਰਤਨ ਕਥਾ ਦੇ ਸਮਾਗਮਾਂ ਦੇ ਜੋੜ ਮੇਲ ਵੀ ਕੀਤੇ ਜਾਇਆ ਕਰਦੇ ਸਨ। ਸੋ ਸਾਧ ਸੰਗਤ ਜੀ, ਇਹ ਨਿਸ਼ਾਨ ਸਾਹਿਬ ਦਾ ਜੋੜ ਮੇਲਾ ਜਿਸ ਉੱਤੇ ਦੁਆਬੇ ਦੀ ਧਰਤੀ ਵਿੱਚ ਸਾਰੇ ਦੁਆਬੇ ਵਿੱਚੋਂ, ਪੰਜਾਬ ਦੇ ਕੋਨੇ ਕੋਨੇ ਵਿੱਚੋਂ, ਵਿਦੇਸ਼ਾਂ ਵਿੱਚੋਂ ਵੀ ਸੰਗਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਹਾਜ਼ਰੀਆਂ ਭਰਦੀਆਂ ਹਨ ਔਰ ਜਦੋਂ ਤੋਂ ਦਮਦਮੀ ਟਕਸਾਲ ਜਥਾ ਪਿੰਡਰਾਂ ਮਹਿਤਾ ਨੂੰ ਇਸ ਅਸਥਾਨ ਦਾ ਪ੍ਰਬੰਧ ਸੌਂਪਿਆ ਗਿਆ ਹੈ, ਉਸ ਦਿਨ ਤੋਂ ਲੈ ਕੇ ਇਹ ਜੋੜ ਮੇਲਾ 3 ਦਿਨਾਂ ਦਾ ਜੋੜ ਮੇਲਾ ਕਰ ਦਿੱਤਾ ਗਿਆ, ਜਿਸ ਵਿੱਚ ਪਰਸੋਂ ਤੋਂ ਲੈ ਕੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਆ ਕੇ ਇੱਥੇ ਹਾਜ਼ਰੀ ਭਰ ਰਹੀਆਂ ਹਨ। ਕੀਰਤਨ ਦੇ ਪ੍ਰਵਾਹ, ਕਥਾ ਦੇ ਪ੍ਰਵਾਹ ਲਗਾਤਾਰ ਜਾਰੀ ਹਨ ਔਰ ਸੰਗਤਾਂ ਜੁੜ ਕੇ ਹਾਜ਼ਰੀ ਭਰ ਕੇ ਆਪਣਾ ਜੀਵਨ ਸਫਲ ਕਰ ਰਹੀਆਂ ਹਨ। ਸੋ ਜੋੜ ਮੇਲੇ ਦਾ ਮਤਲਬ ਹੁੰਦਾ ਗੁਰੂ ਨਾਲ ਜੁੜਨਾ, ਗੁਰਮਤ ਨਾਲ ਜੁੜਨਾ, ਆਪਣੇ ਜੀਵਨ ਨੂੰ ਗੁਰੂ ਦੇ ਬਚਨਾਂ ਅਨੁਸਾਰ ਗੁਰਮਤ ਦੇ ਆਸ਼ੇ ਵਿੱਚ ਢਾਲਣਾ, ਸ਼ੁਭ ਗੁਣਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਹਮੇਸ਼ਾ ਸੁਖੀ ਬਣਾਉਣਾ, ਕੁਸੰਗਤ ਤੋਂ ਬਚਣਾ, ਸਤਸੰਗਤ ਦੇ ਵਿੱਚ ਜੁੜਨਾ ਅਤੇ ਜੁੜਦਿਆਂ ਜੁੜਦਿਆਂ ਗੁਰੂ ਨਾਲ ਮੇਲ ਹੋ ਜਾਏ, ਇਹਨਾਂ ਜੋੜ ਮੇਲਿਆਂ ਵਿੱਚੋਂ ਇਹ ਸਿੱਖਿਆ ਲੈ ਕੇ ਆਪਣਾ ਜੀਵਨ ਸਫਲ ਕਰਨਾ ਹੋਇਆ ਕਰਦਾ ਹੈ। ਸੋ ਸਾਧ ਸੰਗਤ ਜੀ, ਇਸ ਜੋੜ ਮੇਲੇ ਵਿੱਚ ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ, ਉੱਥੇ 250-300 ਤੱਕ ਲੰਗਰਾਂ ਦੀ ਸੇਵਾ ਵੀ ਨਾਲ ਨਾਲ ਇਹਨਾਂ ਜੋੜ ਮੇਲਿਆਂ 'ਤੇ ਸੰਗਤਾਂ ਵੱਲੋਂ ਕੀਤੀ ਜਾਂਦੀ ਹੈ, ਛਬੀਲਾਂ ਦੀ ਸੇਵਾ ਕੀਤੀ ਜਾਂਦੀ ਹੈ ਔਰ ਹੋਰ ਵੀ ਬੇਅੰਤ ਸੇਵਾਵਾਂ ਸੰਗਤਾਂ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਕਰਦੀਆਂ ਹਨ। ਸੰਗਤਾਂ ਦੀ ਸ਼ਰਧਾ, ਸੰਗਤਾਂ ਦੀ ਸੇਵਾ ਜੋ ਕੀਤੀ ਜਾਂਦੀ ਹੈ ਸੰਗਤਾਂ ਵੱਲੋਂ ਹੀ ਕੀਤੀ ਜਾਂਦੀ ਹੈ, ਉਸ ਦੀ ਮਹਿਮਾ ਇੱਕ ਜ਼ੁਬਾਨ ਕੀ ਕਰ ਸਕਦੀ ਹੈ। ਕਹਿਬੇ ਕੋ ਸੁਭਾ ਨਹੀਂ ਦੇਖਾ ਹੀ ਫੁਰਮਾਨ, ਦਰਸ਼ਨ ਕਰਕੇ ਹੀ ਪਤਾ ਲੱਗਦਾ ਕਿ ਕਿੰਨੀ ਭਾਵਨਾ, ਕਿੰਨੀ ਸ਼ਰਧਾ, ਕਿੰਨਾ ਉਤਸ਼ਾਹ ਗੁਰੂ ਕੀ ਸੰਗਤ ਵਿੱਚ ਹੈ। ਸੋ ਸ਼ਾਮ ਦੇ ਦੀਵਾਨ ਸਜ ਰਹੇ ਹਨ ਜਿਸ ਵਿੱਚ ਜਥੇ ਦੇ ਰਾਗੀ ਸਿੰਘਾਂ ਤੋਂ, ਭਾਈ ਮਨਜਿੰਦਰ ਸਿੰਘ ਜੀ ਰਾਏਪੁਰ ਵਾਲਿਆਂ ਤੋਂ,
बहुत ही रस पिने गुरबाणी दे कीर्तन गुरमत दी व्याख्या आप जी ने सरवण की। महापुरख ब्रह्म ज्ञानी संत बाबा करम सिंह जी होती मरदान वाले तिना तो चली हुई है महान संस्था हरखोवाल वाली संप्रदाय जे संप्रदाय दे वर्तमान मुखी महापुरख संत बाबा अमरजीत सिंह जी हरखोवाल वाले गुरद्वारा डेरा संतगढ़ हरखोवाल जिन्हों का जथेबंदी दमदमी टकसाल ना बहुत भारी प्रेम है वो लंबे समय तो इस जोड़ मेले में हाजरियां भर रहे हैं सानू दर्शन दे रहे हैं आप संगत के दर्शन कर रहे हैं। उन्होंने आए हुए बहुत ही सत्कार जो ज्ञानी सुरजीत सिंह जी ने बहुत सुंदर भावपूर्त गुरमत के बचन आप जी ने सरवण करवाए है। आओ हुण मन बिरती नूं एकागर करो गुर इतिहास की कथा जो लड़ीवार चल रही है उस कथा का आपां आनंद माणीए। ये कथा दे प्रसंग श्री गुरु गोबिंद सिंह साहिब सच्चे पातशाह जी श्री आनंदपुर साहिब सुभाईमान हैं। भाई दया सिंह जी ने सतगुरां नूं बेनतियां करके पुछया और नाल नाल सतगुरु जी ने जो जो सिखां दे प्रश्न हैं बेनतियां हैं उन्हां दे उत्तर दिते। इस तरह उजैन दे रहण वाला भाई बसंबर दास जिसका पुत्र हरगोपाल पहला सतगुरु जी दे दर्शन करके गया पर मन विच श्रद्धा नहीं सी मन विच बहुत ही भावना ना बनी कुतर्क ते शंका कर बैठा सतगुरां ते। शंका बंदे नूं बहुत पिछे लै जांदी है कई वारी कई जन्म भी बंदे दे लग जांदे है। सो शंका दा मारिया श्रद्धा भावना तो हीणा वापस चले गया। सतगुरां दी बख्शिश जिहड़ी सतगुरां ने दित्ती सी प्रसाद दित्ता सी कड़ा दित्ता सी उह भाई ध्यान सिंह चमकौर साहब दे नेड़े रहण वाले माजरी नगर दे सिख उन्हां कोले जदों रुकिया उन्हां ने गुरु का सिख पछाण के अपने घरे लै के सेवा कीती। भाव दा बचन श्रद्धा दा बचन जिहड़ा दित्ता सी ना उह 5 रुपया चांदी दा भाई ध्यान सिंह ने मुल लै लिया उहदे कोलों कि इनू कदर नहीं है पर कड़ा नहीं लिया। कहन लगे कड़ा गुरु साहब जी की बख्शिश है तू ये कड़ा अपने पास रख। सिख फिर भी यह गल का ख्याल करता है। वह हरगोपाल वापस गया बड़िया कुतरकां कीतियां फिर पिता ने समझाया बसंबर दास ने कि सतगुरु गुरु नानक साहब जी का अवतार दसम पिता हैं तेरी अग्ञानता भारी है तेरे मन में शंका क्यों आई पूरे गुरु ते। उन्होंने मन विच विचार की कि जेरा जे मेरे पुत्र की शंका ना मिटी तो मेरी कुल जड़ी है वह नरकों की भागी हो जाएगी। गुरु ते शंका करन नाल बंदा नरकों का भागी बन जाता। वह अपने पुत्र नूं नाल लैके श्री आनंदपुर साहब आए भुल्लां बख्शाइया और अपने पुत्र हरगोपाल नूं सतगुरु महाराज जी तो सिखी की दात बख्शिश करवाई। उन्हें भुल्लां की खिमा मंगी और पिता बसंबर दास ने फिर सतगुरु जी नूं बेनतियां कीतियां और सतगुरु जी तो अरदास दा महात्म पुछया कि अरदास करन दा की फल है किन्नियां करदासां सिख नूं करनियां चाहीदियां जीवन विच। ओह धन गुरु गोबिंद सिंह साहब सच्चे पातशाह जी अरदासां करन दा महात्म ते अरदास किन्नी वेरी करनी है वह सारे प्रसंग ये पंजवीं रुत का 15वां अध्याय है जिहड़ी बड़ी कठिन है। विद्वान ही इस कथा नूं विचारदे अते अगे सरवण करवाउंदे है। सो टकसाल विच महापुरख विशेष रूप विच पंजवीं रुत सिंघां नूं बड़ी विद्वता दे नाल पढ़ाया करदे सन। इहदे विच बहुत अगे 25 प्रसंग बहुत महंगे है जिन्हां दी कथा वड्डे वड्डे विद्वान भी नहीं कर सकदे। सो साध संगत जी ये पंजवीं रुत उस दा 15वां अध्याय आरंभ होया है। बहुत ही रसदायक कथा है अरदासां दा महात्म है। अरदास कदों कदों करनी है वह सतगुरु महाराज जी सानू बख्शिश करके ये शुभ सिक्ख्या दे रहे हैं। मन बिरती नूं एकागर करो सारे मिल के आखो भाई सतनाम श्री वाहिगुरु दोहरा हर गोपाल सिख होए कर। उडैन वासी बसंबर दास दा पुत्र हर गोपाल सारियां शंका नूं मेट के दर्शन करके
ऐसी भावना बनी सतगुणा तो सिखी दी दात प्राप्त करके पूरा सिख बनिया। पिता बिसंबर दास जिस दे नाल जिदा पिता भाई बिसंबर दास भी आया होया है। हाथ जोर पूजन लगे हो बिसंबर दास ने हाथ जोड़ के सतगुरु जी नु बेनती करके पुछया है। श्री सतगुर के पास पास हजूरी विच आके दीवान विच आके बेनती कीती है। जे न सिख बहाल होए जेकर महाराज बहाल हुंदा भी सिख ना सज सके। आपा कहने हैं फलाना काम बहाल हो गया पूरा हो गया ए गल रह गई। सो जे करके सिख बहाल की भाव सिख सिखी नू धारण ना कर सके सिखी नू ग्रहण ना कर सके सिखी विच बहाल ना होवे पूरा ना होवे होवे ना सिदकी मेल और सिदकी सिख नू तुहाडा मेल भी ना होवे मिलाप भी ना होवे दूर दराडे होवे। कैसे पाहुल चरण की ओ सिख किवें चरणा दी पाहुल लै सकदा है सच्चे पातशाह जी गुरसिक्खी धारण करन वास्ते। सिख बतावो खेल हे महाराज सच्चे पातशाह जी कृपा करो बख्शिश करो के आप जी ए रहमत करो के खेल नाम हुंदा जुगत दा ओ जुगत दसो के जे सिख कोले भी ना होवे पहला सिक्खी विच भी पूरा ना होवे ते सिदकी सिखां दी संगत भी ना होवे सिदकियां दा मिलाप भी ना होवे पूरे सिख भी ना मिलन फिर महाराज उह सिक्खी विच किवें जुड़ सकदा। खेल दा अर्थ हुंदा जुगत ओहदे लई केहड़ी जुगती आ कृपा करके सानू दसना करो। सतगुर बोल सुनायो ए प्रश्न कीता ता सतगुरु जी ने उच्ची बोल के भाई बिसंबर दास नू सुनाया अपने मुखार बिन तो। सुनो बिसंबर रीत ए सिखी धारण करन दी पहली रीत की है असूल की है सुनना कर। बच विश्वासी होवन पहला कदम है सिख दा बचना दे उत्ते पूरा भरोसा रख के गुरु के जेड़े बचन हन उन्हां ते श्रद्धा रखनी भरोसा रखना ए पहला कदम है सिक्खी विच जदों प्रवेश होना है। मोह पद रखो प्रीत मेरे चरणा विच फिर महाराज कहिंदे गुरु दे चरणा विच फिर प्रेम रखे प्रीति रखे प्रेम रखे श्रद्धा विश्वास रखे। दूजा ए है दस अवतार गुर एक सम दस गुरुआं दा रूप एक गुरु साहिब हन जिन्हां नू एक रूप करके जानना है। ज्यो जाने जो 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 मेर जिवें करके दस गुरुआं नू इको ही जोत इको ही रूप समझे। दसम पिता जी ने लिखिया ना भिन्न भिन्न सबहू कर जाना एक रूप किन्हू पहचाना जिन जाना तिन ही सिद्ध पाई बिन समझे सिद्ध हाथ ना आई। जिन्होंने गुरु साहिबानों नू वख वख रूप करके जानिया एक गुरु जोत एक रूप नहीं मन्या उन्होंने मुक्ति नहीं मिलती कदे। दस गुरुआं नू एक रूप करके जानना इस करके मेरे सिखां नू सब तो पहला दस गुरुआं विच दस गुरु ज्योति विच एक रूप दी परमेश्वर रूप दी भावना रखनी है। एक दसमो गुर ग्रंथ जी एक ते दस ग्यारह हो गए ए कौन है ग्यारहवें गुरु श्री गुरु ग्रंथ साहिब जी होणगे बाणी सतगुर हेर जेड़ी श्री गुरु ग्रंथ साहिब जी दी बाणी है ना उस नू गुरु दा रूप करके हेर नाम हुंदा देखण दा दर्शन करन दा। ਉਦੋਂ ਅਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਨਹੀਂ ਗੱਦੀ ਦਿੱਤੀ ਭਵਿੱਖਤ ਬਚਨ ਕਹਿ ਰਹੇ ਆ ਕਿ ਸਾਡਾ ਗਿਆਰਵਾਂ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ ਉਹਨਾਂ ਦੀ ਗੁਰਬਾਣੀ ਨੂੰ ਦਸ ਗੁਰੂਆਂ ਦਾ ਰੂਪ ਕਰਕੇ ਮੰਨਣਾ। ਜੈਸੀ ਮੈਂ ਆਵੈ ਤੈਸ ਖਸਮ ਕੀ ਬਾਣੀ ਤੈਸਣਾ ਕਰੀ ਗਿਆਨ ਵੇ ਲਾਲੋ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵੜਨ ਅਵਰ ਨਾ ਕੋਏ। ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਠਾਈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੋ ਗਿਆਰਵੇਂ ਗੁਰੂ ਹੋਣਗੇ ਨਾ ਸਿੱਖਾਂ ਦੇ ਉਹਨਾਂ ਦੀ ਬਾਣੀ ਨੂੰ ਦਸ ਗੁਰੂਆਂ ਦਾ ਰੂਪ ਕਰਕੇ ਉਹਦੇ ਦਰਸ਼ਨ ਕਰਨੇ ਮੰਨਣਾ ਹੈ। ਧੋਏ ਰੁਮਾਲ ਗੁਰ ਗ੍ਰੰਥ ਕੋ ਕਹਿੰਦੇ ਜੇ ਅੰਮ੍ਰਿਤ ਦੀ ਦਾਤ ਨਾ ਮਿਲਦੀ ਹੋਵੇ ਪੰਜ ਪਿਆਰੇ ਪਾਸ ਨਾ ਹੋਣ
फिर गुरु ग्रंथ साहब जी दे रुमाल नू ठंडे जल विच धो के चंगी तरह बाहुल लेवै दे ओ गुरु ग्रंथ साहब जी दे रुमाल दा अमृत लै लवे जे पंज प्यारे नेड़े ना होण अमृत छकाउण वाले सिदक संभालै कर कड़ाह और भरोसा रख के गुरु साहब जी दे उत्ते कड़ा प्रसादी देग तैयार करावे गुरसिखा तो बांटे अतिथि ले और ओ देग अरदास करके संगतां विच वंडे और रुमाले दी चरण पहल भाव रुमाले दा अमृत जल विच डोब के उस नू गुरु का अमृत समझ के छक लवे जे पंज प्यारे नेड़े ना होण पर शर्त है पहला अमृत जदों छकना पूरा सिख उदों ही बनना जदों खंडे बाटे दा अमृत छकेगा पर नगुरा भी ना रवे इसलिए महाराज जी ने ताए थोड़ी जुगत दसी है नाम धरै सतगुरु जेड़ा नाम अपने बच्चे दा रखना ना अगले समय विच ओ इस तरह रखना है इस तरह नाम धारण तरौना है कहे तुक ग्यारहवें मान जेड़े ग्यारहवें गुरु साहब दी तुक गुरबाणी गुरु ग्रंथ साहब जी दी कोई भी तुक होवे पंक्ति पद सिरे अखर तरे जेड़े खब्बे पासे उपरला श्री मुखवाक आवे जां पिछों शुरू करके उत्ते खब्बे पासे श्री मुखवाक संपूर्ण हुंदा होवे जां उपरों आरंभ हुंदा होवे श्री मुखवाक लैण दी मर्यादा है जदों श्री गुरु ग्रंथ साहब जी का प्रकाश करना ना इस तरह दर्शन प्यासी दिन सरात ए श्लोक पढ़ के सो कोहट अल गुर सेवी है सज्जन सच्चा पातशाह हो ए सारे पढ़ के कब्बे पासे सिरे तो जेड़ा श्री मुखवाक उत्तों ही आरंभ हुंदा ओ अमृत वेले का पहला श्री मुखवाक जे उत्तों नहीं फिर अंग परत के परले पास्यों खब्बे पास्यों थल्यों जेड़ा शुरू होया फिर उपरले पासे दूसरे पासे लिया के खब्बे पासे ही ओ श्री मुखवाक संपूर्ण करना दोपहर तक इत्थों जदों दोपहर ढल जाए फिर खब्बे पास्यों थल्यों शुरू हुंदा होया श्री मुखवाक सज्जे पासे उपर संपूर्ण होवे सुखासन वेले दा सज्जे पासे दा अखीरला उसे अंग ते संपूर्ण होवे श्री मुखवाक सुखासन तो पहला पहला ये मर्यादा पाई श्री मुखवाक लैण दी सो महाराज दस रहे हैं कि उपरों जिहड़ा श्री मुखवाक आरंभ होवे उस श्री मुखवाक दी जिहड़ी पहली पंक्ति दा पहला अखर होवे पुन धरे सुजान जिहड़ा विद्वान सिख सियाणा गुरु का ग्रंथी सिंह है ਉਹ ਬੱਚੇ ਬੱਚੀ ਦਾ ਨਾਮ ਸਤਿਗੁਰਾਂ ਦੀ ਪਹਿਲੀ ਪੰਕਤੀ ਦੇ ਪਹਿਲੇ ਅੱਖਰ ਤੋਂ ਰੱਖਣਾ ਕਰੇ ਇਹ ਮਰਜ਼ਾਦਾ ਹੈ ਆਸ ਗੁਰੂ ਕੀ ਮੰਤਰ ਸਿੱਖ ਜਿਹੜੇ ਸਿੱਖ ਦੇ ਅੰਦਰ ਇਹ ਆਸਾ ਹੈ ਕਿ ਮੈਂ ਗੁਰੂ ਕਾ ਸਿੱਖ ਲੈ ਗੁਰੂ ਕਾ ਸਿੱਖ ਬਣਨਾ ਗੁਰਮੰਤਰ ਮੂਲ ਮੰਤਰ ਦੀ ਦਾਤ ਪ੍ਰਾਪਤ ਕਰਨੀ ਹੈ ਕਾਜ ਸੰਸਾਰੀ ਕੀਨ ਔਰ ਸੰਸਾਰ ਦੇ ਕਾਰਜ ਵੀ ਕਰਨੇ ਚਾਹੁੰਦਾ ਹੈ ਕਿ ਮੇਰੇ ਪੂਰੇ ਹੋਣ ਬੋਲ ਗਰੀਬੀ ਸਿੱਖ ਕਰ ਉਹ ਸਿੱਖ ਹਮੇਸ਼ਾ ਵਾਸਤੇ ਇਹ ਗੱਲ ਦਾ ਖਿਆਲ ਰੱਖੇ ਕਿ ਆਸ ਗੁਰੂ ਕੀ ਮੰਤਰ ਸਿੱਖ ਜਿਹੜਾ ਸਿੱਖ ਗੁਰਮੰਤਰ ਦਾ ਧਾਰਨੀ ਹੈ ਜਿਹਨੇ ਸਿੱਖੀ ਧਾਰਨ ਕੀਤੀ ਹੈ ਅੰਮ੍ਰਿਤ ਛਕਿਆ ਗੁਰੂ ਵਾਲਾ ਬਣਿਆ ਹੋਇਆ ਹੈ ਉਸ ਸਿੱਖ ਦੇ ਅੱਗੇ ਆਸ ਇਹ ਇੱਛਾ ਪ੍ਰਗਟ ਕਰਨੀ ਹੈ ਕਿ ਮਹਾਰਾਜ ਕਿਰਪਾ ਕਰੋ ਮੇਰੀ ਅਰਦਾਸ ਕਰੋ ਮੇਰੀ ਇਹ ਇੱਛਾ ਲਈ ਤੁਸੀਂ ਸਤਿਗੁਰੂ ਅੱਗੇ ਬੇਨਤੀ ਕਰੋ ਸੋ ਇਉਂ ਸਿੱਖ ਕੋਲੋਂ ਅਰਦਾਸ ਕਰਾਵੇ ਸੰਸਾਰ ਦੇ ਕਾਰਜਾਂ ਦੀ ਤੇ ਉਹਦੇ ਸਾਰੇ ਕਾਰਜ ਗੁਰੂ ਪੂਰੇ ਕਰੇਗਾ ਬੋਲ ਗਰੀਬੀ ਸਿੱਖ ਕਰ ਔਰ ਇਸ ਤੋਂ ਅਗਲੀ ਬੇਨਤੀ ਅਗਲਾ ਬਚਨ ਕਹਿ ਰਿਹਾ ਸਿੱਖ ਭਾਵੇਂ ਗਰੀਬ ਤੋਂ ਗਰੀਬ ਵੀ ਹੋਵੇ ਕੰਨਿਆ ਦੇ ਮਸਕੀਨ ਆਪਣੀ ਸਿੱਖ ਨੂੰ ਪੁੱਤਰੀ ਦਾ ਨਾਤਾ ਰਿਸ਼ਤਾ ਗੁਰਸਿੱਖ ਦੇ ਘਰ ਵਿੱਚ ਭਾਵੇਂ ਉਹ ਗਰੀਬ ਵੀ ਕਿਉਂ ਨਾ ਹੋਵੇ ਮਸਕੀਨ ਦਾ ਅਰਥ ਹੁੰਦਾ ਗਰੀਬ ਹੈ ਗਰੀਬ ਸਿੱਖ ਦੇ ਘਰ ਵਿੱਚ ਹੀ ਆਪਣੀ ਪੁੱਤਰੀ ਦਾ ਸਾਕ ਕਰਨਾ ਕੰਨਿਆ ਦੇਵੈ ਸਿੱਖ ਕੋ ਲੇਵੈ ਨਾ ਕਿਸ਼ਦਾਮ ਸੋਈ ਮੇਰਾ ਸਿੱਖ ਹੈ ਪਹੁੰਚੇ ਗੁਰ ਕੇ ਧਾਮ ਮਹਾਰਾਜ ਕਹਿੰਦੇ ਸਿੱਖ ਨੂੰ ਬੋਲ ਕੇ ਬੇਨਤੀ ਕਰਕੇ ਬਚਨ ਹਲੀਮੀ ਨਾਲ ਨਿਮਰਤਾ ਨਾਲ ਕਰਕੇ
और बेनती करके अमृतधारी गुरसिख नूं ही अपनी पुत्री दा साख देना, भावें गरीब भी क्यों ना होवे, नगुरे दे नाल अपनी पुत्री दा साख नहीं करना। जग छोड़ा खंडे चरण, जगत दियां रीतियां छड के जिन्नियां भी हन, खंडे दी जेड़ी चरण पाहुल है, पाहुल सिखां सार, ए सारिआं तों श्रोमणी खंडे बाटे दा अमृत है। ਉਹ ਜਿਹੜਾ ਰੁਮਾਲੇ ਦੇ ਅੰਮ੍ਰਿਤ ਦੀ ਗੱਲ ਕੀਤੀ ਆ, ਉਹ ਤਾਂ ਕੀਤੀ ਆ ਵੀ ਜੇ ਪੰਜ ਪਿਆਰੇ ਵੀ ਨਾ ਮਿਲਣ ਕਿਤੇ ਦੂਰ ਦੁਰਾਡੇ ਬੈਠਾ, ਕਿਉਂ ਪੰਜ ਪਿਆਰੇ ਹਰ ਥਾਂ ਤੇ ਨਹੀਂ ਮਿਲਦੇ, ਉਹ ਥੋੜੇ ਸਮੇਂ ਲਈ ਹੈ, ਪਰ ਪ੍ਰਵਾਨ ਉਹੀ ਹੈ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕਦਾ। ਔਰ ਨਾਮ ਵੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਅੱਖਰ ਤੋਂ ਸ਼੍ਰੀ ਮੁਖਵਾਕ ਤੋਂ ਰੱਖਣਾ, ਸਭ ਤੋਂ ਸ਼੍ਰੋਮਣੀ ਸਿੱਖੀ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਹੈ। ਪਾਹੁਲ ਖੰਡੇ ਹੋਏ ਜਿਸ, ਖੰਡੇ ਦੇ ਖੰਡੇ ਬਾਟੇ ਦਾ ਅੰਮ੍ਰਿਤ ਜਿਸਨੇ ਛਕਿਆ ਹੋਵੇ ਉਹ ਸਭ ਤੋਂ ਉੱਤਮ ਹੈ। ਚਰਨਨ ਕੀ ਨਹਿ ਧਾਰ, ਅੰਮ੍ਰਿਤਧਾਰੀ ਸਿੱਖ ਨੇ ਕਿਸੇ ਦੇ ਚਰਨਾਂ ਦੀ ਪਾਹੁਲ ਨਹੀਂ ਲੈਣੀ, ਭਾਵ ਕਿਸੇ ਦੇ ਪੈਰਾਂ ਦਾ ਧੋਤਾ ਪਾਣੀ ਨਹੀਂ ਪੀਣਾ ਕਦੇ ਵੀ, ਉਹਨੇ ਆਪਣੇ ਆਪ ਨੂੰ ਇਹਨਾਂ ਗੱਲਾਂ ਤੋਂ ਸੁਚੇਤ ਰੱਖਣਾ। ਇਹ ਬਚਨ ਕਰ ਰਹੇ ਹੈ ਕਿ ਅੰਮ੍ਰਿਤਧਾਰੀ ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਉਹਦੇ ਲਈ ਉਹੀ ਸਭ ਤੋਂ ਵੱਡੀ ਅੰਮ੍ਰਿਤ ਦੀ ਪਾਹੁਲ ਹੈ, ਉਹਨੂੰ ਹੋਰ ਕਿਸੇ ਦੇ ਪੈਰਾਂ ਦਾ ਧੋਣਾ ਨਹੀਂ ਪੀਣਾ। ਚਰਨ ਪਾਹੁਲੀ ਖੰਡ ਦੇ, ਜਿਹਨੇ ਅੰਮ੍ਰਿਤ ਨਾ ਛਕਿਆ ਹੋਵੇ ਚਰਨ ਗੰਗਾ 'ਚ ਜਲ ਲੈ ਲਵੇ, ਪਰ ਅੰਮ੍ਰਿਤਧਾਰੀ ਨਾ ਕਦੇ ਵੀ ਲਵੇ। ਕਈ ਵਾਰੀ ਆਪਾਂ, ਮੈਂ ਅੰਮ੍ਰਿਤਧਾਰੀ ਦੇਖਦਾ ਜਿੱਥੇ ਮਹਾਰਾਜ ਦੇ ਗੁਰਦੁਆਰੇ ਹੁੰਦੇ ਆ ਨਾ, ਗੁਰੂ ਘਰ ਇਤਿਹਾਸਕ ਸਥਾਨ ਜਿੱਥੇ ਸੰਗਤ ਚਰਨ ਧੋਂਦੀ ਆ, ਉੱਥੋਂ ਚੋਲਾ ਲੈ ਕੇ ਛੱਕ ਕੇ ਸਿਰ 'ਤੇ ਛਿੱਟੇ ਮਾਰੀ ਜਾਣਗੇ। ਅੰਮ੍ਰਿਤਧਾਰੀਆਂ ਨੂੰ ਆਗਿਆ ਨਹੀਂ ਹੈ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਨਹੀਂ, ਜਿਨ੍ਹਾਂ ਨੇ ਨਹੀਂ ਛਕਿਆ ਉਹ ਭਾਵੇਂ ਲੈ ਲੈਣ, ਉਹ ਸੰਗਤ ਦੀ ਚਰਨਾਂ ਦਾ ਜਲ ਹੈ, ਉਹਨਾਂ ਦਾ ਭਲਾ ਹੋਏਗਾ, ਉਹਨਾਂ ਦੇ ਅੰਦਰ ਹੋਰ ਪ੍ਰੇਮ ਪੈਦਾ ਹੋਏਗਾ, ਉਹਨਾਂ ਦੇ ਦੁੱਖ ਕੱਟੇ ਜਾਣਗੇ। ਤਾਂ ਮਹਾਰਾਜ ਜੀ ਨੇ ਬਚਨ ਕਹੇ ਕਿ ਅੰਮ੍ਰਿਤਧਾਰੀ ਨੇ ਕਿਸੇ ਦੇ ਪੈਰਾਂ ਦੀ ਚਰਨ ਪਾਹੁਲ, ਪੈਰਾਂ ਦਾ ਧੋਣਾ ਧੋਤਾ ਹੋਇਆ ਪਾਣੀ ਨਹੀਂ ਪੀਣਾ। ਚਰਨ ਪਾਹੁਲੀ ਖੰਡ ਦੇ, ਇਸ ਕਰਕੇ ਹਾਂ ਚਰਨ ਪਾਹੁਲੀ ਖੰਡ ਦੇ, ਜਿਹਨੇ ਅੰਮ੍ਰਿਤ ਛਕਿਆ ਹੋਇਆ ਹੈ ਚਰਨ ਪਾਹੁਲੀਆਂ ਨੂੰ ਉਹ ਅੰਮ੍ਰਿਤ ਛਕਾ ਸਕਦੇ ਹਨ। ਚਰਨ ਪਾਹੁਲੀਆ ਜਿਹੜਾ ਹੈ ਉਹ ਖੰਡੇ ਦੇ ਅੰਮ੍ਰਿਤ ਛਕਣ ਦਾ ਅਧਿਕਾਰੀ ਹੈ, ਉਹਨੂੰ ਛਕਾਇਆ ਜਾ ਸਕਦਾ, ਪਰ ਅੰਮ੍ਰਿਤਧਾਰੀ ਨਹੀਂ ਕਿਸੇ ਦੇ ਪੈਰਾਂ ਦਾ ਪਾਣੀ ਪੀ ਸਕਦਾ। ਸਿੱਖ ਦਾ ਨਾਤਾ ਮਾਨ, ਸਿੱਖ ਦਾ ਨਾਤਾ ਰਿਸ਼ਤਾ ਜਿਹੜਾ ਹੈ ਸਿੱਖਾਂ ਨਾਲ ਹੀ ਪੂਰਾ ਕਰਨਾ, ਇਹੀ ਮੰਨਣਾ ਹੈ ਬਚਨ। ਜਹਾਂ ਨਾ ਹੋਵੇ ਤਹਿ ਕਰਹੋ, ਜਿੱਥੇ ਅੰਮ੍ਰਿਤਧਾਰੀ ਗੁਰੂ ਕਾ ਸਿੱਖ ਨਾ ਹੋਵੇ ਉੱਥੇ ਨਾਤਾ ਰਿਸ਼ਤਾ ਨਹੀਂ ਕਰਨਾ ਆਪਣੀ ਪੁੱਤਰੀ ਦਾ, ਨਾ ਪੁੱਤਰ ਦਾ। ਵਹਿ ਤੋ ਆਪਣੀ ਸ਼ਾਨ, ਇਹੀ ਸਭ ਤੋਂ ਸ਼ਾਨ ਭਾਵ ਸ੍ਰੇਸ਼ਟ ਹੈ ਕਿ ਸਿੱਖ ਨੇ ਆਪਣੀ ਸਾਂਝ, ਆਪਣੀ ਨਾਤੀ ਨਾਤਾ ਰਿਸ਼ਤੇਦਾਰੀ ਅੰਮ੍ਰਿਤਧਾਰੀ ਸਿੱਖ ਨੇ ਅੰਮ੍ਰਿਤਧਾਰੀ ਪਰਿਵਾਰਾਂ ਵਿੱਚ ਕਰਨਾ, ਇਸੇ ਵਿੱਚ ਹੀ ਸਭ ਤੋਂ ਵੱਡੀ ਸ਼ਾਨ ਹੈ। ਫਿਰ ਅੰਮ੍ਰਿਤਧਾਰੀਆਂ ਨੇ ਇੱਕ ਦੂਜੇ ਨੂੰ ਸ਼ਾਨ ਬਰਾਬਰ ਜਾਣਨਾ ਹੈ, ਇੱਕ ਦੂਸਰੇ ਦਾ ਸਤਿਕਾਰ ਕਰਨਾ ਹੈ। ਅਦਰ ਦਸਨ ਮਹਿ ਭੇਦ ਨਹਿ, ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਹੈ, ਦੰਦਾਂ ਦੇ ਵਿੱਚ ਅਦਰ ਨਾਮ ਬੁੱਲਾਂ ਦਾ ਹੈ, ਦਸਨ ਨਾਮ ਦੰਦਾਂ ਦਾ ਹੈ। ਜਿਵੇਂ ਦੰਦਾਂ ਦੇ ਵਿੱਚ ਬੁੱਲਾਂ ਦੇ ਵਿੱਚ ਕੋਈ ਫਰਕ ਨਹੀਂ ਹੈ, ਭੇਦ ਨਾ ਪਿਤ ਅਰ ਸੁਵਨ, ਇਸੇ ਤਰ੍ਹਾਂ ਬਾਈ ਪਿਤਾ ਔਰ ਪੁੱਤਰ ਵਿੱਚ, ਭਾਵ ਪਿਤਾ ਤੇ ਪੁੱਤਰ ਦਾ ਐਸਾ ਸਤਿਕਾਰ, ਐਸਾ ਮਿਲਾਪ ਹੋਣਾ ਚਾਹੀਦਾ ਜਿਵੇਂ ਦੰਦਾਂ ਤੇ ਬੁੱਲਾਂ ਦਾ ਮੇਲ ਹੈ। ਤਿਉਂ ਸਿੱਖਿਆ ਕੀ ਏਕਤਾ, ਇਸ ਕਰਕੇ ਬਈ ਉਸੇ ਤਰ੍ਹਾਂ ਕਹਿੰਦੇ ਜੇ ਪਿਤਾ ਨੇ ਅੰਮ੍ਰਿਤ ਛਕਿਆ ਤਾਂ ਆਪਣੇ ਪੁੱਤਰ ਨੂੰ ਵੀ ਛਕਾਵੇ, ਜਿਵੇਂ ਪਿਤਾ ਜਿਹੜੇ ਮਾਰਗ ਤੇ ਚੱਲਦਾ ਪੁੱਤਰ ਨੂੰ ਵੀ ਆਪਣੇ ਪਿਤਾ ਦੇ ਦੱਸੇ ਮਾਰਗ ਤੇ ਗੁਰਸਿੱਖੀ ਦੇ ਚੱਲਦਿਆਂ ਹੋਇਆਂ ਪਿਤਾ ਪੁੱਤਰ ਵਾਲੀ ਏਕਤਾ ਰੱਖਣੀ ਹੈ। ਨਹੀਂ ਪਿਤਾ ਗੁਰੂ ਘਰ ਜਾਂਦਾ ਪੁੱਤਰ ਮਨਮੁਖਾਂ ਦੇ ਰਾਹ ਤੁਰਿਆ ਫਿਰਦਾ, ਇਹ ਤਾਂ ਫਿਰ ਏਕਤਾ ਨਾ ਹੋਈ। ਇਉਂ ਪਿਤਾ ਪੁੱਤਰ ਦੀ ਗੁਰਸਿੱਖੀ ਦੀ ਏਕਤਾ ਵੀ ਪੂਰੀ ਪਰਿਵਾਰਕ ਬਣਾ ਕੇ ਰੱਖਣੀ ਹੈ, ਇਸ ਤਰ੍ਹਾਂ ਫਿਰ ਉਹਨਾਂ ਵਿੱਚ ਕਿਸੇ ਤਰ੍ਹਾਂ ਦਾ ਵੀ ਫਰਕ ਨਹੀਂ ਰਹਿ ਜਾਂਦਾ, ਜਿਵੇਂ ਹੋਠਾਂ ਬੁੱਲਾਂ ਦਾ ਤੇ ਦੰਦਾਂ ਦਾ ਕੋਈ ਫਰਕ ਨਹੀਂ, ਇੱਕ ਮਿਕ ਹਨ। ਪਾਹੁਲ ਭੇਨ ਨਾ ਤਵਨ, ਔਰ ਇਸੇ ਤਰ੍ਹਾਂ ਬਈ ਪਾਹੁਲ ਦਾ ਖੰਡੇ ਬਾਟੇ ਦੇ ਅੰਮ੍ਰਿਤ ਦਾ ਵੀ ਭੇਦ ਫਰਕ ਨਹੀਂ ਰੱਖਣਾ ਕਦੇ ਵੀ।
ਵੀ ਇਹ ਫਲਾਣੇ ਦਾ ਇਹ ਧਮਕੜੇ ਦਾ ਅਮਕੜੇ ਦਾ ਅੰਮ੍ਰਿਤ ਗੁਰੂ ਦਾ ਇੱਕੀ ਅੰਮ੍ਰਿਤ ਪੀਆ ਸਤਿਗੁਰ ਦੀਆ ਅਵਰ ਨਾ ਜਾਣਾ ਦੁਆ ਤੀਆ ਵੱਡੇ ਲਘੂ ਕੋ ਭੇਦ ਨਾ ਹੈ ਛੋਟੇ ਵੱਡੇ ਦਾ ਕੋਈ ਵੀ ਫਰਕ ਨਹੀਂ ਹੈ ਗੁਰੂ ਘਰ ਦੇ ਵਿੱਚ ਗਰੀਬ ਅਮੀਰ ਦਾ ਸਿੱਖਿਆ ਲੈਵੇ ਸਿੱਖ ਸਿੱਖ ਨੂੰ ਸਿੱਖੀ ਦੀ ਸਿੱਖਿਆ ਲੈਣੀ ਚਾਹੀਦੀ ਹੈ ਔਰ ਕਦੇ ਵਾਸਤੇ ਵੀ ਅਮੀਰ ਅਤੇ ਗਰੀਬ ਦਾ ਫਰਕ ਨਹੀਂ ਰੱਖਣਾ ਵਰਨ ਜਾਤ ਕੋ ਦੂਰ ਧਰ ਜਿਹੜੀ ਜਾਤੀ ਪਾਤੀ ਹੈ ਵਰਨ ਵੰਡ ਹੈ ਇਹਨੂੰ ਆਪਣੇ ਵਿੱਚੋਂ ਦੂਰ ਕਰਕੇ ਰੱਖਣਾ ਹੈ ਕਿਸੇ ਤਰ੍ਹਾਂ ਦੀ ਵਰਨ ਵੰਡ ਨਹੀਂ ਬਣਾ ਕੇ ਰੱਖਣੀ ਹੈ ਕੰਧਾਂ ਨਹੀਂ ਬਣਾਉਣੀਆਂ ਐਸੇ ਸਿੱਖ ਸੁਲੱਖ ਉਹ ਸ੍ਰੇਸ਼ਟ ਲਕਸ਼ਣਾਂ ਵਾਲਾ ਗੁਣਾਂ ਵਾਲਾ ਸਿੱਖ ਹੈ ਜਿਹੜਾ ਭਾਈ ਊਚ ਨੀਚ ਗਰੀਬੀ ਅਮੀਰੀ ਨੂੰ ਪਾਸੇ ਰੱਖ ਕੇ ਗੁਰੂ ਕਾ ਸਿੱਖ ਜਾਣ ਕੇ ਇੱਕ ਦੂਜੇ ਨਾਲ ਵਰਤਦਾ ਹੈ ਦੇਵੇ ਲੇਵੇ ਪ੍ਰੀਤ ਕਰ ਪ੍ਰੀਤ ਪ੍ਰੇਮ ਨਾਲ ਲੈਣਾ ਪ੍ਰੀਤ ਪ੍ਰੇਮ ਨਾਲ ਦੇਣਾ ਹੈ ਵਿਹਾਰ ਵਿੱਚ ਖਾਵੇ ਕਰਜ ਦਵਾਏ ਜੇ ਕਰਜ਼ਾ ਲੈਣਾ ਵੀ ਪਵੇ ਨਾ ਕਿਸੇ ਕੋਲੋਂ ਪ੍ਰੇਮ ਨਾਲ ਲਓ ਤੇ ਕਹਿੰਦੇ ਲੈ ਕੇ ਖਾ ਕੇ ਵਰਤ ਕੇ ਫਿਰ ਦੁਬਾਰਾ ਪ੍ਰੇਮ ਨਾਲ ਮੋੜੋ ਮੁਨਕਰ ਨਹੀਂ ਹੋਣਾ ਕਿਸੇ ਦਾ ਕਰਜ਼ਾ ਦੇਣ ਲੱਗਿਆ ਕਦੇ ਵੀ ਸਿੱਖੀ ਪਦ ਜੋ ਦਗਾ ਕਰ ਸਿੱਖੀ ਦੀ ਪਦਵੀ ਨੂੰ ਲੈ ਕੇ ਸਿੱਖ ਬਣ ਕੇ ਜੇ ਕਰਜ਼ਾ ਦੇਣ ਲੱਗਿਆ ਮੁੱਕਰ ਦਾ ਧੋਖਾ ਦਿੰਦਾ ਹੈ ਕਹਿੰਦੇ ਹੋਰ ਨਕਤ ਹੂੰ ਪਾਏ ਉਹਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਇਸ ਕਰਕੇ ਕਰਜ਼ਾ ਲੈਣ ਵੇਲੇ ਪ੍ਰੇਮ ਨਾਲ ਲੈਣਾ ਵਾਪਸ ਮੋੜ ਲੱਗਿਆ ਦੁੱਗਣੇ ਪ੍ਰੇਮ ਨਾਲ ਦੇਣਾ ਜਿਵੇਂ ਹੱਸ ਕੇ ਲਿਆ ਉਵੇਂ ਹੱਸ ਕੇ ਦਿਓ ਧੋਖਾ ਨਹੀਂ ਕਰਨਾ ਦਗਾ ਨਹੀਂ ਕਰਨਾ ਮੁੱਕਰਨਾ ਨਹੀਂ ਕਿ ਮੈਂ ਨਹੀਂ ਦੇਣਾ ਮਹਾਰਾਜ ਕਹਿੰਦੇ ਜਿਹੜਾ ਬਈ ਮੁੱਕਰ ਜਾਂਦਾ ਵਾਪਸ ਨਹੀਂ ਮੋੜਦਾ ਲੈ ਕੇ ਉਹਨੂੰ ਕਿਤੇ ਵੀ ਜਗ੍ਹਾ ਨਹੀਂ ਗੁਰੂ ਘਰ ਵਿੱਚ ਨਾ ਰੱਬ ਦੀ ਦਰਗਾਹ ਵਿੱਚ ਥਾਂ ਨਹੀਂ ਮਿਲਦੀ ਹੈ ਇਹ ਵਿਵਹਾਰਕ ਬਚਨ ਮਹਾਰਾਜ ਦੱਸ ਰਹੇ ਹੈ ਪ੍ਰੀਤ ਨਾਮ ਕੀ ਨਾਮ ਜਪ ਨਾਮ ਦਾ ਜਾਪ ਪ੍ਰੀਤ ਭਾਵ ਨਾਮ ਦੀ ਪ੍ਰੀਤੀ ਪਰਮੇਸ਼ਰ ਦੇ ਨਾਲ ਪ੍ਰੀਤ ਕਰਕੇ ਪ੍ਰੇਮ ਕਰਕੇ ਨਾਮ ਦਾ ਜਪ ਕਰਨਾ ਹੈ ਨਾਮ ਰਮੈ ਵਿੱਚ ਪ੍ਰਾਣ ਪਹਿਲਾਂ ਜਾਪ ਕਰਨਾ ਰਸਨਾ ਨਾਲ ਫਿਰ ਪ੍ਰਾਣਾਂ ਦੇ ਵਿੱਚ ਨਾਮ ਨੂੰ ਪ੍ਰਵੇਸ਼ ਕਰਾਉਣਾ ਹੈ ਸਵਾਸ ਸਵਾਸ ਨਾਮ ਉਪਦੇਸ਼ ਹੈ ਨਾਮ ਸੁੱਖ ਨਾਮ ਦੀ ਉਹ ਜਪਣ ਦੀ ਸਿੱਖਿਆ ਦੇਣੀ ਹੈ ਨਾਮ ਵਿੱਚ ਹੀ ਸਾਰੇ ਸੁੱਖ ਹੈ ਸਖਾ ਸਾ ਚੱਲਾ ਨਾਮ ਸੱਚਾ ਮਿੱਤਰ ਭਾਈ ਪਰਮੇਸ਼ਰ ਦਾ ਨਾਮ ਹੀ ਹੈ ਜਿਹੜਾ ਲੋਕ ਪ੍ਰਲੋਕ ਵਿੱਚ ਸਹਾਇਤਾ ਕਰਨ ਵਾਲਾ ਹੈ ਜੀਵਨ ਜਾ ਕਾ ਧਰਮ ਹਿੱਤ ਜਿਹਦਾ ਜੀਵਨ ਧਰਮ ਦੇ ਵਾਸਤੇ ਚੱਲਣਾ ਗੁਰ ਕੀ ਰੀਤ ਗੁਰੂ ਦੀ ਮਰਯਾਦਾ ਉੱਤੇ ਜਿਹਦਾ ਜੀਵਨ ਚੱਲਦਾ ਧਰਮ ਦੇ ਸਹਿਤ ਭੋਜਨ ਜਾ ਕਾ ਦੇਹ ਹਿੱਤ ਜਿਹੜਾ ਬਈ ਆਪਣੀ ਦੇਹ ਨੂੰ ਸਰੀਰ ਨੂੰ ਭੋਜਨ ਉਨਾ ਕੁ ਦਿੰਦਾ ਜਿਹਦੇ ਨਾਲ ਸਰੀਰ ਬਣਿਆ ਰਹੇ ਰਹੇ ਵੈਰਾਗੀ ਮੀਤ ਔਰ ਵੈਰਾਗ ਦੇ ਵਿੱਚ ਰਹਿੰਦਾ ਹੈ ਉਹ ਪੂਰਾ ਸਿੱਖ ਹੈ ਮੇਰਾ ਪਿਆਰਾ ਹੈ ਜਿਉ ਰਾਹੀ ਪਰਦੇਸ ਜਾਏ ਜਿਵੇਂ ਪਰਦੇਸੀ ਰਾਹ ਦੇ ਉੱਤੇ ਚੱਲਦਾ ਪਰਦੇਸ਼ ਨੂੰ ਜਾਂਦਾ ਹੈ ਪਾਂਧੀ ਨਿਤ ਮਾਰਗ ਕੀ ਆਸ ਆਸ ਉਸ ਕੋ ਰਹਿੰਦੀ ਹੈ ਕਿ ਇਸ ਰਸਤੇ ਤੇ ਚੱਲਦਿਆਂ ਆਪਣੀ ਮੰਜ਼ਿਲ ਤੇ ਮੈਂ ਆਪਣੇ ਟਿਕਾਣੇ ਤੇ ਪਹੁੰਚਣਾ ਹੈ ਤਿਉ ਆਤਮ ਹਿਤ ਆਚਰ ਇਵੇਂ ਆਤਮ ਹਿਤ ਆਤਮਾ ਦੀ ਪ੍ਰਾਪਤੀ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਗੁਰਸਿੱਖੀ ਦੇ ਮਾਰਗ ਤੇ ਚੱਲਣਾ ਕਰੇ ਤੁਰਨਾ ਕਰੇ ਭਉ ਭਗਤੀ ਬੰਦਗੀ ਸੇਵਾ ਸਿਮਰਨ ਸੰਗਤ ਰਹੀਏ ਚਿੱਤ ਉਦਾਸ ਚਿੱਤ ਕਰਕੇ ਸੰਸਾਰ ਦੇ ਸੁੱਖਾਂ ਤੋਂ ਪ੍ਰਾਮ ਰਹਿਣਾ ਐਸਾ ਵੈਰਾਗ ਰੱਖਣਾ ਹੈ ਸੁਣੋ ਸਖਾ ਚਿੱਤ ਲਾਏ ਕਹੇ ਪਿਆਰੇ ਸਿੱਖੋ ਚਿੱਤ ਲਾ ਕੇ ਸੁਣਨਾ ਕਰੋ ਚੱਲਨੇ ਕੇਰੀ ਪ੍ਰੀਤ ਸੰਸਾਰ ਤੋਂ ਸਾਰਿਆਂ ਨੇ ਇੱਕ ਦਿਨ ਜਾਣਾ ਇਹ ਮਨ ਦੇ ਵਿੱਚ ਵੈਰਾਗ ਵਾਲੀ ਵਿਚਾਰ ਹਮੇਸ਼ਾ ਰੱਖਣੀ ਹੈ ਖਿਆਲ ਰੱਖਣਾ ਕਿ ਦੁਨੀਆਂ ਤੇ ਸਦਾ ਨਹੀਂ ਬੈਠੇ ਰਹਿਣਾ ਇੱਕ ਨਾ ਇੱਕ ਜਾਣਾ ਹੀ ਹੈ ਇੱਕ ਨਾ ਇੱਕ ਦਿਨ ਇਹ ਵੈਰਾਗ ਵਾਲਾ ਖਿਆਲ ਉੱਚੀ ਸੋਚ ਇਹ ਭਾਵਨਾ ਮਨ ਵਿੱਚ ਰੱਖੇ ਮੇਰਾ ਸਿੱਖ ਮੋਹੇ ਤੋਹੇ ਸਭ ਚੱਲਾਂਗੇ ਮੈਂ ਵੀ ਤੇ ਦੂਜੇ ਵੀ ਸਾਰਿਆਂ ਨੇ ਚਲੇ ਹੀ ਜਾਣਾ ਚਲੋ ਚੱਲੀ ਦਾ ਮੇਲਾ ਚੱਲਣ ਦਾ ਕੋਈ ਚੱਲਣ ਤੋਂ ਬਿਨਾਂ
चलन तो बिना कोई खाली नहीं, सब ने कूच कर जाना। ये ख्याल रखे वैराग रखे, यह वैराग हित कहन है, ये वैराग वास्ते वचन कहे है कि वैराग हर एक ने मन विच रखना है। नह आवन नह जाए, बाकी जड़ी आत्मा ना किते आउंदी है ना कितों जांदी है। अपनी वासन आप में, जड़ियां वासनावां उठदियां हन अपने मन विच, ख्याल इच्छा आसा मनसा आदक कामनावां सम सुपने मिल जाए, ये सुपने वांगू विच समा जांदियां जदों बिरती अरूढ़ हो जांदी है परमेश्वर दे नाम विच, वासना तो हिरदा रहत हो जांदा है। ये वैराग दी साधना करदियां, भजन दी साधना करदियां करदियां भई वासनावां सारियां मिट जांदियां हन अंदरों ही। आद अंत ज्यों नींद में, जिवें नींद तो पहला भी जागृत विच है ते जदों उठदा सौं के उदों भी जाग पैंदा, पहला भी जागदा सी सौं के भी फिर जागदा है। जिवें आत्म जानो पाए, इसे तरह आत्मा नूं प्रेम नाल जानना करो कि हर थां ते आत्म स्वरूप ही है, सदा रहण वाला आत्म स्वरूप की है वाहिगुरु। ए ता नींद सुपने दी न्याई संसार है समझ लो, यही जोग की रीत है, जोग दी भी यही रीति है जोग कमाउण वालियां दी। मैं तो ये कही बनाए, ओ बना के दस के तुहानू समझाउंदे हां महाराज कहिंदे, पंच अरदासां जोग की, जोग दियां भी पंज अरदासां हन बेनतियां हन जदों करनियां हन। सोहं हंसा हेत, पहली है सो ओ जिहड़ा वाहिगुरु है मैं उहदा ही रूप है, हंसा हंग जो मैं हां सा ओ भी वाहिगुरु है। एहो जा कहिंदे जो कमाउणा सिख ने मन विचों हंगता नूं मेटण वाला। कुंडली प्राण अपान को, जिहड़ी प्राण अपान दी कुंडली नूं सोधण दी साधना है कुंडलनी नूं, सतगुर राखै चेत, ए अपने आप ही सिद्ध हो जांदी है जे सतगुरु नूं याद रखे भई। अनहद उठै चुणकार जब, फिर सिमरन करदिआं अनहद जेड़ा हद तो रहत चमकार अठे पहर दी नाम दी धुन उठदी अंदरों। सतगुरु नाम चितार, सतगुरु दा नाम चेते करदिआं करदिआं फिर अंदर जदों कुंडलनी सुरजी सतसंगत परमानंद गुरु मुख मचा, इस करके ओ कुंडलनी भी सिद्ध हो जांदी, ओहदे विच भी नाम वस जांदा स्वास ग्रास, फिर नाम दी धुन उठदी है सतगुरु दे नाम नूं चेते करदियां। गोहज ध्यान गुर ज्ञान में, इउं ध्यान विच भी ते गुप्त ज्ञान दे विच भी, गुप्त ध्यान दे विच भी गुप्त ज्ञान दे विच भी, ए भई परमेश्वर दी प्राप्ति जो गुप्त स्वरूप है उस नूं प्रतख ध्यान द्वारा ध्यानी ज्ञानी ज्ञान द्वारा अपनी बिरती नूं लय करदा है। चौथी लीजै तार, ए जोग दी चौथी अरदास धारण करे वाहिगुरु अगे सतगुरु अगे अरदास करे। चार पदार्थ हाथ गुर, हे सच्चे पातशाह चार पदार्थ मेरे हाथ विच आ जाण, धर्म अर्थ काम मोख। पंजवीं इह अरदास, ए पंजवीं अरदास है जोग दी, सिख ने इह अरदास भी करनी है महाराज, धर्म अर्थ काम भोख बख्श दियो। पूरन पूरी पाए गो, हे महाराज जो कार्ज मैं आरंभ कीता है पूरा हो जे, मेरी पूरी पै जाए अधूरा ना रहे कदे भी। छेवी शदम प्रकाश, और ये अरदास नाल करदियां छेवी ये भी करनी है कि महाराज माया दा छल जेड़ा है उस दा मेरे उत्ते पड़दा ना पवे, माया दा पर्दा मेरे तो दूर रहे, माया दे माया दे उत्ते अपना पर्दा पा लो महाराज, ए कृपा करो सच्चे पातशाह, ये छेवीं अरदास करनी है। सतवीं शरणी आए पर, सतवीं अरदास सतगुरु दी हजूरी विच आ के सतगुर पूरी पाए, ए मारा पूरी की पै जे मेरा मनुखा जन्म सफला हो जाए, तत् स्वरूप दा वाहिगुरु दा मलाप हो जाए, पूरी पा दियो। अठवीं माला फेरिए, अठवीं अरदास माला फेरन लग्या करनी है, जेड़े माला दा खंडन करदे सुन लैण ध्यान नाल, माला फेरदिया फेरदिया माला दी आरंभता तो पहला ये अरदास भी करनी है कि जेड़ी नाम दी माला कमाउण लगा महाराज ये पूरी निर्विघन चले। और अगली माला केड़ी है, पा महाराज मेरे स्वास स्वास विच स्वासां दी माला विच
नाम वस जाए, जिन सा जिना सास ग्रास ना विसरै, हर नामा मन मंत धन से सही नानका पूर्ण सोई संत। जिदा स्वासा दी माला विच नाम वस गया पूर्ण संत है, स्वासा रूप माला ए भी घूम जाए भाव नाम विच लग जाए, मारा मेरा एक भी श्वास खाली ना जाए, श्वास माला बन जन परमेश्वर दे नाम दी, ए अरदास भी करनी है भाई सतमी। सास सास गुरु ध्याए, श्वास श्वास गुरु साहब नू ध्याउणा चेते करना, भुलना नहीं है, श्वास श्वास नाम जपना, ए श्वासां दी माला है। पर श्वासां दी माला बन तो पहला दूजी माला फेरनी हो पैंदी है, कबीर मेरी सिमरनी, एक तरीका ही है भाई, जा फिर समा बना लवे, निश्चित कर लवे, इन्ने समय तो लैके इन्ने घंटे इन्ना समा नाम जपना, फिर ही श्वासां विच वसना, उदा तो नहीं, उदा गुरु साहब कृपा कर देन पूर्वली कोई कमाई होवे फिर वह भी बख्शिश गुरु साहब कर देंदे हन। नावी नित गुर सेवने, नौवीं अरदास ये करनी है कि महाराज सदा तुसी अंग संग रहो मेरे, कदे मैं आप जी नूं भुल्ला ना, नरक निवारण जोग, और ये नौवीं अरदास च बेनती करनी है कि महाराज मैं जोग जुड़िया रहा ते नरक नरकां दे विच ना जाना पवे, नरक मेरे तो दूर कर दियो, दसवीं दग्द ना होइए, मारा दसवीं अरदास है मेरा हिरदा ना सड़े, शांत जोग मैं होगा, कादे विच ईरखा विच तृष्णा दी अग विच पदार्थां दी लालसा विच मेरा हिरदा दग्द ना सड़े, और शांत दे सहत मेरी बिरती शांत हो जाए, गुरु विच जुड़ जाए, योग नाम लग जावे, सिखा भरम ना कीजिए, और सिखा गुरु दे उत्ते कदे भरम शंका नहीं करनी, कदे वास्ते भी गुरु समर्थ है, बुद्ध राखिए ठौर, बुद्धि नू अडोल करके टका के रखना, गुरु दे उत्तो भरोसा नहीं डलाउणा, राखा सतगुर सिख का, सिख दा राखा गुरु है हमेशा, ज्यों अचार हित और, भाई साहब कहंदे जिवें खट्टे चार दी रख्या राई कर दी है, राई तो मीनिंग तेल, तेल चार विच पा दियो, राई पा दियो, अचार नू उल्ली नहीं लगदी, अचार बिगड़दा नहीं, खराब नहीं हुंदा, ते सिख गुरु दी गुरु सिख दी ओं रख्या करदा, जे अरदास करदा रहे ते मन नू टका के रखे, गुरु तो डोले ना भरमे ना, बाली बिहाए गुरु टेक, तेरवीं अरदास करनी है के महाराज बाल बिहाए गुरु टेक, बच्चियां मांगो मेरी जिंदगी तुहाडे चरण च निभ जे, बच्चियां दा दृष्टांत तां दिता, बच्चा मां प्यो तो दूर नहीं जांदा, मां नू भज भज के फड़दा, मां कोले दौड़ दौड़ के जांदा, मां दी गोद विच लाड लडाउंदा, यों गुरु दी शरण विच रहना, बालक वर्गा ध्यान रखना मन विच के बालक जिवें गुरु दी अपनी मां बाप दे नेड़े उन्हां दे पास, इसे तरह मैं भी गुरु दे नाल जुड़िया रहा बालक दी तरह, तोरे गुरु निभाहा, ए मारा मेरी तोड़ निभ जे गुरु दे नाल, बचन मान हित पंद्रवीं, और गुरु दा बचन मनन वास्ते पंद्रवीं अरदास करनी, मारा जिहड़े बचन ओह भी मनन दी समर्था दिओ, मेरे विच है नहीं, पंद्रवीं अरदास गुरु दा बचन मन्या जावे इहदे लई करनी है, दीना सतगुर राह, केड़ा बचन जेड़ा रस्ता दिखाया उहदे उत्ते चल सकीए, गुरमत दा गुरसिख मीत चलो गुर चाली वाला, मान दे कुल की रह, और सतारवीं अरदास दादे है कि महाराज मैनू दीन दुनी विच सत्कार बख्शो, माण बख्शो, मेरा अपमान ना हो जाए, और कुल मेरी शुद्ध रहे सच्चे पातशाह जी, बने संबंधी संत, आखो भाई वाहिगुरु, मेरा संबंधी, मेरा रिश्तेदार, मेरा मित्र कोई संत बने, कोई महापुरुख मेरा मित्र बने, मेरा संबंधी बने, रिश्तेदार बने, महाराज सच्चे पातशाह अपनी बिरती नू निम्रता विच रखे, और सच्चे पातशाह जेड़ा मेरा घर है ना, घर जिथे मैं रहना, वो मेरा घर शुद्ध पवित्र बनिया रहे, उत्थे शराबां दे दौर ना चल पैन, मास ना चल पवे, निंदिया चुगली ना मेरे घर विच चल पवे,
कूड़ कसात ना चल पवे माड़े बोल ना चल पैन मेरे घर का वातावरण मेरे घर की धरती शुद्ध रहे पवित्र रहे ए गुरु दे अगे अरदास करनी है भाई सतारवी खूब कलकंत महाराज ए अरदास दियो ए कृपा करो सच्चे पातशाह जी के महाराज मेरे हिरदे दे विच निम्रता भी रहे और मेरी बुद्धि भी गुरु दे चरणा विच टिकी रहे घर का वातावरण भी शुद्ध रहे और सच्चे पातशाह इस लोक विच जेड़ी कुल कायनात है ना कुलकंत कुल कायनात जिन्नी भी है इहदे विचों मैनू परमेश्वर दे दर्शन हो इनू वेख वेख के मेरा हिरदा तेरे ध्यान विच शांत हो जाए इस तारमी अरदास करनी है देवी तरगस गुरु का इसे तरह कहंदे अगली तेईवी अरदास मान दे सतारवी कुल की अठारवी बनै संबंधी उन्नी बिरत नीवी भी इक्कीवी ए होगी शुद्ध ग्रह ते बाईवी कुल कायनात विचो रब दिसे हुण तेईवी अरदास तेईवी अरदास के महाराज जेड़ा तीर तरकश मैं पाया होया तीर भी मेरे कोले है पत्था भी मेरे कोले है तीरां दा चौबी कटारी सिद्ध और जेड़ी कटार पाई हुई है सच्चे पातशाह जी ए जिन्ने भी सारे शस्त्र मैं धारण किते हुए है ना ए सच्चे पातशाह जी धारण किते हुए शस्त्रां द्वारा मेरी पत टकी रहे आ और ए जड़े शस्त्र है ना सारे कारजां विच्चों इन्हां द्वारा मैनूं सफलता सिद्ध दर्थ है सफलता प्राप्त होवे पा मैं विजयी होवां जेतू होवां मेरी हार ना होवे पच्चवी पत स्यों गुरु थिर और ए होगी तेईवी चौबीवी कटारी शस्त्रां दी और पच्चीवी अरदास कहिंदे मेरी पत गुरु ढाके रखे लोक परलोक विच सभी गुर टिक ब्रिद और सच्चे पातशाह बजुर्ग होण तक भाव शरीर ले अखीर ले श्वास आउण तक मैं गुरु दे ढिग रहा गुरु दे अंग संग मेरा मन गुरु दे चरणा नाल जुड़िया रहे बेमुख ना होवां 101 अरदास कर मारा कहंदे इस तरह 101 अरदास करनी है रोजाना 100 बरसां के दोख जेड़ा सिख 101 अरदास कर लेंदा ना सारे जीवन विच ही कर लवे भावें ओदे जीवन दा 101 जेड़ा गुनाह है दोष है गुरु गवावै सिख के आखो भाई वाहिगुरु जे उन्हें 100 जा 1000 गुनाह किया केवल अरदास ही कर लवे 101 महाराज उहदे सारे दोष नाश कर दिंदे है मेट दिंदे है पापा नूं पावे गुर पद मोख गुरु दे चरणां विचों ओह अधिकारी मुक्ति नूं लै लैंदा है मुक्त हो जांदा है सो अरदासिया जोग है जिहड़ा अरदासिया अरदास करन दे जोग है सियाणा है अरदास भी कईआं नूं करनी नहीं आउंदी अरदास कई करन लगे होर कुछ ही बना दिंदे आ अरदास दा अरदास करन दी मर्यादा सिखण दी लोड़ है अरदास दी विधान है और अरदास करन वाला करनी वाला नाम जपन वाला सेवा करन वाला गुरमुख आत्मा होवे नाम दी कणी वाला बाबा वीर सिंह ने अरदास कीती सी ना सुखनी साहब दा पाठ करन तो पहला भी ये अटक दरिया महाराजा रणजीत सिंह दी फौज नूं राह दे दे बिरथी कदे ना हो बई जन की अरदास पूरी होई ना अरदास महापुरख दी शुद्ध हिरदे वाले दी तत बेते दी कीती अरदास गुरमुख दी निष्फल नहीं जांदी अरदास भी मर्यादा नाल करे अरदास दा होरे कुछ ना बना दवे इस करके वही जेड़ा अरदासिया अरदास करन दे योग है ताके पूजे पाए कहंदे ऐसे अरदासिये दे चरण पूजने योग हन बाबा वीर सिंह वर्गे महापुरख बाबा सुंदर सिंह जी भिंडरां वाले महापुरख जलोधर दे रोगी ने शंका ही कीती सी कहंदे जा गुरु साहब दे चरणां च असीं अरदास करदे तेरा रोग अपने शरीर ते लवांगे जा तेरा रोग गुरु दी कृपा नाल कटिया गया ऐसा करनी वाला महापुरख जदों अरदास करदा पूरी हुंदी है
ਐਸੇ ਦੇ ਚਰਨ ਪੂਜਿਆ ਕਰ ਸਿੱਖ ਸੁਖੀ ਸੋ ਹੋਏਗਾ ਉਹ ਸਿੱਖ ਸੁਖੀ ਹੋ ਜਾਏਗਾ ਦੁੱਖਾਂ ਤੋਂ ਰਹਿਤ ਹੋ ਜਾਏਗਾ ਉਹਦੇ ਸੰਕਟ ਕੱਟੇ ਜਾਣਗੇ ਸੋ ਅਰਦਾਸ ਕਰਾਏ ਜਿਹੜਾ ਕਰਨੀ ਵਾਲੇ ਅਰਦਾਸੀਏ ਕੋਲੋਂ ਅਰਦਾਸ ਕਰਾਉਂਦਾ ਹੈ ਸਤਿਗੁਰ ਹਿਤ ਦਸਵੰਧ ਦੇ ਸਤਿਗੁਰੂ ਦੇ ਵਾਸਤੇ ਆਪਣਾ ਦਸਵੰਧ ਦਸਾਂ ਨੌਹਾਂ ਦੀ ਕਮਾਈ ਵਿੱਚੋਂ ਦੇਵੇ ਸਿੱਖੀ ਜੁਗਤ ਰਹਾਏ ਔਰ ਸਿੱਖੀ ਦੀ ਜਿਹੜੀ ਜੁਗਤ ਹੈ ਮਰਜ਼ਾਦਾ ਉਹਦੇ ਵਿੱਚ ਰਹੇ ਪੂਰਾ ਨਾਨ ਦਾਨ ਸਤਨਾਮ ਮਹਿ ਸਿੱਖੀ ਦੀ ਜੁਗਤ ਕੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਨਾਮ ਦਾ ਜਾਪ ਕਰਨਾ ਦਸਾਂ ਨੌਹਾਂ ਦੀ ਕਮਾਈ ਵਿੱਚੋਂ ਦਾਨ ਕਰਨਾ ਵਰਤੇ ਬੈਸ ਬਿਤਾਏ ਸਾਰੀ ਉਮਰ ਇਸੇ ਤਰ੍ਹਾਂ ਗੁਜ਼ਾਰ ਦੇਵੇ ਸਿੱਖੀ ਨੂੰ ਕਮਾਉਂਦਿਆਂ ਪਰ ਨਾਰੀ ਧਨ ਛੋੜ ਕੇ ਪਰ ਇਸਤਰੀ ਨੂੰ ਪਰਾਏ ਧਨ ਨੂੰ ਛੱਡ ਕੇ ਉਹਨਾਂ ਉੱਤੇ ਬੁਰੀ ਨਿਗਾਹ ਨਾ ਰੱਖੇ ਨਿਸ਼ਚਾ ਗੁਰਪਦ ਸ਼ਰਨ ਜਿਹਨੇ ਇਹ ਵੀ ਗੱਲ ਮੰਨ ਲਈ ਨਾ ਗੁਰੂ ਦੀ ਪਰ ਧਨ ਪਰ ਤਾਂ ਪਰ ਧਨ ਪਰ ਤਾਂ ਤੁਲ ਤਿਰਿਆ ਪਰਪਾਤ ਪਰ ਮਾਤ ਹਮਾਰਾ ਇਸ ਕਰਕੇ ਜਿਹਨੇ ਇਹ ਵੀ ਗੱਲ ਮੰਨ ਲਈ ਗੁਰੂ ਦੇ ਚਰਨਾਂ ਤੇ ਭਰੋਸਾ ਰੱਖ ਕੇ ਗੁਰੂ ਦੇ ਸ਼ਰਨ ਚਰਨ ਚਰਨ ਫੜ ਲਏ ਆ ਭਾਈ ਬਾਣੀ ਸਤਿਗੁਰ ਕੀ ਪੜ੍ਹੈ ਸਤਿਗੁਰੂ ਦੀ ਬਾਣੀ ਪੜ੍ਹਦਾ ਹੈ ਹਮੇਸ਼ਾ ਕੱਟੈ ਜਨਮਾ ਮਰਨ ਆਖੋ ਭਾਈ ਵਾਹਿਗੁਰੂ ਗੁਰੂ ਉਹਦੇ ਜੰਮਣ ਮਰਨ ਦੇ ਗੇੜੇ ਨੂੰ ਕੱਟ ਦਿੰਦਾ ਹੈ ਭੱਦਨ ਨਾਮ ਸਿੱਖ ਨਾ ਕਰੇ ਸਿੱਖ ਕਦੇ ਵੀ ਭੱਦਨ ਨਾ ਕਰੇ ਕੇਸ ਨਾ ਕਟਾਵੇ ਮੂਹੇ ਬੰਦ ਨਾ ਰੋਦਨ ਧਰੇ ਕੋਈ ਬੰਦੀ ਸੰਬੰਧੀ ਰੋ ਮਰ ਜਾਏ ਰੋਵੇ ਪਿੱਟੇ ਨਾ ਬੁਰੇ ਕਰਮ ਤੇ ਆਪ ਬਚਾਏ ਆਪਣੇ ਆਪ ਨੂੰ ਬੁਰੇ ਕਰਮਾਂ ਤੋਂ ਬਚਾ ਕੇ ਰੱਖੇ ਸਭ ਕੁਟੰਬ ਸ਼ਬ ਮਾਰਗ ਪਾਏ ਪਰਿਵਾਰ ਨੂੰ ਵੀ ਸਿੱਧੇ ਮਾਰਗ ਗੁਰਮਤ ਦੇ ਤੇ ਚਲਾਵੇ ਭਾਉ ਭਗਤੀ ਦੇ ਸ਼੍ਰੇਸ਼ਟ ਮਾਰਗ ਤੇ ਇਹ ਨਹੀਂ ਆਪ ਚੱਲਦਾ ਟੱਬਰ ਨੂੰ ਵੀ ਚਲਾਵੇ ਫਲ ਨਾ ਵੇਚੀਏ ਅਨੰਤ ਵਪਾਰ ਫਲ ਪੱਕ ਜਾਣ ਉਹ ਵੇਚਣੇ ਨਹੀਂ ਗੁਰਸਿੱਖਾਂ ਨੂੰ ਸੰਗਤਾਂ ਨੂੰ ਛਕਾਉਣੇ ਹੈ ਅੰਨ ਵੀ ਨਹੀਂ ਵੇਚਣਾ ਕਦੇ ਭਾਈ ਜਿਹੜਾ ਲੋੜਵੰਦਾਂ ਵਿੱਚ ਸੇਵਾ ਕਰੇ ਇਹਦਾ ਭਾਵ ਤ੍ਰਿਣ ਕਾਸ਼ਟ ਅਰ ਚਾਮ ਨਿਵਾਰ ਔਰ ਇਸੇ ਤਰ੍ਹਾਂ ਤ੍ਰਿਣ ਕੱਖ ਲੱਕੜ ਚੰਮ ਆਦਿਕ ਦੇ ਇਹੋ ਜਿਹੇ ਵਪਾਰ ਨਾ ਕਰੇ ਗਲਤ ਕਰਜ਼ ਨਾ ਦੇਈ ਨੀਚ ਚੰਡਾਲ ਜਿਹੜਾ ਬਈ ਪਾਪੀ ਬੰਦਾ ਉਹਨੂੰ ਕਰਜ਼ਾ ਨਾ ਦੇਵੇ ਕਿਉਂ ਨਾ ਦੇਵੇ ਹੁਣ ਸ਼ਰਾਬੀ ਬੰਦੇ ਨੂੰ ਕਰਜ਼ਾ ਦੇ ਤਾ ਉਹਨੇ ਜਾ ਕੇ ਸ਼ਰਾਬ ਹੀ ਪੀ ਲੈਣੀ ਹੈ ਨਾ ਤੰਬਾਕੂ ਖਾਣ ਵਾਲੇ ਨੂੰ ਕਰਜ਼ਾ ਦੇ ਤਾ ਤੂੰ ਤੰਬਾਕੂ ਹੀ ਖਾਏਗਾ ਨਾ ਕੋਈ ਸੰਗਤ ਕਰੇਗਾ ਪਾਪੀ ਬੰਦੇ ਨੂੰ ਕਰਜ਼ਾ ਨਾ ਦੇਵੇ ਜੇ ਕੋਈ ਚੰਗਾ ਸ਼ੁਭ ਗੁਣਾਂ ਵਾਲਾ ਲੋੜਵੰਦ ਹੈ ਉਹਦੀ ਮਦਦ ਕਰ ਦੇਵੇ ਪਰ ਲੈਣ ਵਾਲਾ ਪ੍ਰੇਮ ਨਾਲ ਮੋੜੇ ਪਿੱਛੇ ਆ ਗਿਆ ਵੇਸ਼ਵਾ ਨਾਰੀ ਰਿੰਨ ਨਹਿ ਸਾਲ ਔਰ ਸਾਧ ਸੰਗਤ ਜੀ ਵੇਸ਼ਵਾ ਨਾਰੀ ਜਿਹੜੀ ਵੇਸ਼ਵਾ ਇਸਤਰੀ ਆ ਉਹਨੂੰ ਵੀ ਕਰਜ਼ਾ ਨਾ ਦੇਣਾ ਕਰੇ ਕਦੇ ਨਾ ਉਹਦੇ ਕੋਲੋਂ ਲੈਣਾ ਕਰੇ ਚੰਗਾ ਨਹੀਂ ਹੈ ਕਾਹੂ ਸੋ ਝਗੜਾ ਨਹਿ ਮੰਡੋ ਫਲ ਹੁਣ ਫਲ ਤਾਂ ਵੇਚਣੇ ਪੈਣੇ ਆ ਬਾਗ ਲਾਏ ਆ ਪਰ ਇਹਦਾ ਮਤਲਬ ਇਹ ਹੈ ਸਤਿਗੁਰੂ ਜੀ ਨੇ ਕਿਹਾ ਵਪਾਰ ਜ਼ਰੂਰ ਕਰੇ ਪਰ ਸੰਗਤ ਨੂੰ ਵੀ ਛਕਾਵੇ ਅੰਨ ਦਾ ਵਪਾਰ ਕਰੇ ਪਰ ਪਹਿਲਾਂ ਅੰਨ ਗੁਰੂ ਕੇ ਲੰਗਰ ਵਿੱਚ ਪਾਵੇ ਇਸੇ ਤਰ੍ਹਾਂ ਘਾਹ ਲੱਕੜ ਚੰਮ ਆਦਿਕ ਇਹ ਲੈ ਕੇ ਪਹਿਲਾਂ ਵਪਾਰ ਕਰਨ ਨਾ ਤੁਰ ਪਵੇ ਵੀ ਪਹਿਲਾਂ ਮੈਂ ਨਫ਼ਾ ਕੱਟ ਕੇ ਲਿਆਵਾਂ ਨਹੀਂ ਪਹਿਲਾਂ ਇਹਨਾਂ ਦੀ ਸੇਵਾ ਵਿੱਚ ਲਾਵੇ ਗੁਰੂ ਕੇ ਮਾਲ ਨੂੰ ਪਾਵੇ ਲੱਕੜਾਂ ਗੁਰੂ ਕੇ ਲੰਗਰ ਵਿੱਚ ਲਿਆਵੇ ਹਾਂ ਚਮੜੇ ਦਾ ਵਪਾਰ ਨਾ ਕਰੇ ਮੇਰਾ ਸਿੱਖ ਇਹ ਕਹਿਣ ਤੋਂ ਭਾਵ ਇਹ ਹੈ ਸਤਿਗੁਰੂ ਦਾ ਇਸ ਕਰਕੇ ਭਾਈ ਇਹ ਸਾਰੀਆਂ ਮਰਜ਼ਾਦਾ ਦੇ ਅਨੁਸਾਰ ਗੱਲਾਂ ਦਾ ਖਿਆਲ ਰੱਖਣਾ ਕਾਹੂ ਸਿਓ ਝਗੜਾ ਨਹਿ ਮੰਡੋ ਕਿਸੇ ਨਾਲ ਝਗੜਾ ਨਾ ਮੰਡ ਲਵੇ ਕਰਨ ਲੱਗ ਪਵੇ ਬਿਨਾਂ ਮਤਲਬ ਤੋਂ ਹੀ ਸਿਰ ਅਗਲੇ ਦੇ ਗਲ ਪਈ ਜਾਵੇ ਰਹਿਤ ਆਪਣੀ ਮੂਲ ਨਾ ਛੱਡੋ ਮੂਲ ਉੱਕਾ ਹੀ ਆਪਣੀ ਰਹਿਤ ਨਹੀਂ ਛੱਡਣੀ ਦੁਰਜਨ ਸੇਤੀ ਪ੍ਰੀਤ ਨਾ ਕਰੋ ਜਿਹੜਾ ਖੋਟਾ ਬੰਦਾ ਉਹਦੇ ਨਾਲ ਪ੍ਰੀਤੀ ਨਾ ਕਰੇ ਖੋਟੇ ਨੇ ਖੁਟਿਆਈ ਕਰਨੋਂ ਬਾਜ ਨਹੀਂ ਆਉਣਾ ਹਿਰਦੇ ਰੋਸ ਕਾਮ ਪਰ ਹਰੋ ਰੋਸ ਦਾ ਅਰਥ ਹੈ ਕਾਮ ਕ੍ਰੋਧ ਹਿਰਦੇ ਵਿੱਚੋਂ ਕ੍ਰੋਧ ਅਤੇ ਕਾਮ ਦਾ ਤਿਆਗ ਕਰੇ ਭਾਈ ਚਹੁ ਮਾਰਗ ਮੈਂ ਬੈਠੇ ਨਾਹੀਂ ਔਰ ਚੁਰਸਤੇ ਵਿੱਚ ਜਾ ਕੇ ਚੌਂਕੜਾ ਮਾਰ ਕੇ ਨਾ ਬਹਿ ਜਾਵੇ ਫਿਰ ਡਾਂਗਾ ਹੀ ਪੈਣੀਆਂ ਨਾ ਹੁਣ ਚੁਰਸਤੇ ਵਿੱਚ ਬਹਿ ਗਿਆ ਧਰਨਾ ਮਾਰ ਕੇ ਲੋਕਾਂ ਨੂੰ ਦੁੱਖਾਂ ਦਾ ਕਾਰਨ ਬਣਦਾ ਲੰਘਣ ਨਹੀਂ ਦਿੰਦਾ
ਇਹ ਸੁਭ ਸਿੱਖਿਆ ਹੈ ਸੰਸਾਰਕ ਪਖਤੋਂ ਚਰਸਤੇ ਵਿੱਚ ਨਾ ਬੈਠੇ ਕਦੇ ਵੀ ਟੂਟਾ ਬਾਸਨ ਮੰਜੀ ਲਾਹੇ ਘਰ ਵਿੱਚ ਟੁੱਟੇ ਬਰਤਨ ਟੁੱਟੀਆਂ ਮੰਜੀਆਂ ਨਾ ਰੱਖੀਆਂ ਰੱਖੀ ਫਿਰੇ ਦਲਿੰਦਰ ਦਾ ਘਰ ਉਰਦ ਸਵਾਸ ਧੋਏ ਆਦਾ ਪਾਏ ਔਰ ਜਦੋਂ ਸਾਧ ਸੰਗ ਜੀ ਗੁਰਦੁਆਰਾ ਸਾਹਿਬ ਨੂੰ ਜਾਵੇ ਜਾਂ ਆਪਣੇ ਘਰ ਵਿੱਚ ਬਾਹਰੋਂ ਆਵੇ ਉਸ ਵਕਤ ਅੱਧੇ ਪੈਰ ਨਹੀਂ ਧੋਣੇ ਭਾਵ ਪੂਰਾ ਪੰਜ ਇਸ਼ਨਾਨਾਂ ਕਰਕੇ ਗੁਰੂ ਘਰ ਵਿੱਚ ਵੀ ਆਉਣਾ ਕਈ ਤਾਂ ਕਹਿੰਦੇ ਜਰਾਬਾਂ ਨਾਲ ਗਿੱਲੀਆਂ ਹੋ ਜਾਣ ਕਿੱਥੇ ਚਰਨ ਗੰਗਾ ਬਣਾ ਤੀ ਚਰਨ ਗੰਗਾ ਇੰਨੀ ਡੂੰਘੀ ਬਣਾਓ ਇੱਥੇ ਇੱਥੇ ਤੱਕ ਪੈਰ ਧੋਤੇ ਜਾਣ ਸੋ ਪੰਜ ਇਸ਼ਨਾਨਾਂ ਪੂਰਾ ਕਰਨਾ ਹੱਥ ਵੀ ਧੋਣੇ ਮੂੰਹ ਵੀ ਤੇ ਪੈਰ ਵੀ ਚੰਗੀ ਤਰ੍ਹਾਂ ਪੈਰ ਪੰਜ ਇਸ਼ਨਾਨਾਂ ਕਰਨਾ ਘਰ ਵਿੱਚ ਵੀ ਬੰਦਾ ਬਾਹਰੋਂ ਆਉਂਦਾ ਥਾਂ ਥਾਂ ਫਿਰ ਕੇ ਬਿਸਤਰ ਬਿਸਤਰੇ ਤੇ ਬਹਿ ਕੇ ਕੀਰਤਨ ਸੋਹਲੇ ਦਾ ਪਾਠ ਕਰਨਾ ਇਸ ਕਰਕੇ ਘਰੇ ਵੀ ਅੱਧਾ ਨਹੀਂ ਪੰਜ ਇਸ਼ਨਾਨਾਂ ਅੰਧਾ ਕੀ ਹੈ ਮੁਰੋ ਮੁਰੋ ਪਹੁੰਚੇ ਦੇ ਧੋਲੇ ਬਾਕੀ ਉਵੇਂ ਲੱਗਾ ਹੋਇਆ ਮੈਲਾ ਕੁਚੈਲਾ ਸੋ ਪੂਰਾ ਪੰਜ ਇਸ਼ਨਾਨਾਂ ਕਰੇ ਚੰਗੀ ਤਰ੍ਹਾਂ ਦਾਂਤਨ ਸੋ ਨੱਖ ਦੇ ਤਰਸਾਏ ਦੰਦਾਂ ਨੂੰ ਨੌਵਾਂ ਨੂੰ ਦੰਦਾਂ ਨਾਲ ਨਾ ਮੂੰਹ ਚ ਪਾ ਪਾ ਕੇ ਕੱਟਣਾ ਕਰੇ ਕਦੇ ਵੀ ਖਾਵਤ ਬੇਰ ਹੱਸੇ ਬਕਵਾਦ ਪ੍ਰਸ਼ਾਦਾ ਛਕਦਿਆਂ ਐਵੇਂ ਨਾ ਖਿੜ ਖਿੜ ਹੱਸੀ ਜਾਵੇ ਜਾਂ ਬਕਵਾਦ ਕਰੇ ਬਕਵਾਸ ਨਾ ਕਰੇ ਭੋਜਨ ਚੁੱਪ ਕਰਕੇ ਖਾਣਾ ਚਾਹੀਦਾ ਹੱਥੂ ਆ ਕੇ ਕਈ ਮਰ ਜਾਂਦੇ ਐ ਭੋਜਨ ਪੀਛੇ ਪੇਟ ਜੋ ਥਾਪ ਜਦੋਂ ਭੋਜਨ ਛਕ ਲਿਆ ਫਿਰ ਢਿੱਡ ਨੂੰ ਨਾ ਕੁੱਟਣ ਲੱਗ ਜੇ ਹੱਥ ਮਾਰਨ ਲੱਗ ਜੇ ਕਹਿੰਦੇ ਐਵੇਂ ਢੋਲਕੀ ਬਣਾ ਕੇ ਰੋਵੇ ਹੱਸੇ ਨਾ ਕਬ ਗੁਰ ਅੱਗ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਆਵੇ ਐਵੇਂ ਨਾ ਰੋਣ ਲੱਗ ਜੇ ਕਈ ਐਵੇਂ ਦਿਖਾਵਾ ਕਰਨ ਲੱਗ ਜੇ ਅਸੀਂ ਬੜੇ ਵਿਰਾਗੀ ਹਾਂ ਤੇ ਐਵੇਂ ਹੱਸਣ ਵੀ ਨਾ ਬਹੁਤਾ ਲੱਗ ਜਾਏ ਗੁਰੂ ਦੇ ਅੱਗੇ ਲਖਮੀ ਨਾਸ਼ ਦਰਿਦਰੀ ਪੱਗ ਜਿਹੜਾ ਬੰਦਾ ਦਲਿਦਰੀ ਆ ਇਸ਼ਨਾਨ ਨਹੀਂ ਕਰਦਾ ਬਸਤਰ ਸਾਫ ਨਹੀਂ ਰੱਖਦਾ ਗੁਰੂ ਦਾ ਭੈ ਅਦਮ ਨਹੀਂ ਰੱਖਦਾ ਉਹਦੇ ਘਰ ਵਿੱਚ ਦਲਿੱਦਰ ਆ ਜਾਂਦਾ ਉਹਦੀ ਲਕਸ਼ਮੀ ਨਾਸ ਹੋ ਜਾਂਦੀ ਹੈ ਮਗ ਮੈਂ ਸੈਨ ਰਾਹ ਮੈਂ ਭੋਰ ਰਸਤੇ ਵਿੱਚ ਸੌਵੇਂ ਨਾ ਤੁਰਿਆ ਜਾਂਦਾ ਭੋਜਨ ਨਾ ਕਰੇ ਮਲ ਮੂਤਰ ਨਾ ਮਗ ਮੈਂ ਰੋਜ ਰਸਤੇ ਦੇ ਵਿੱਚ ਮਲ ਮੂਤਰ ਨਾ ਕਰੇ ਭਾਈ ਇਹ ਵੀ ਖਿਆਲ ਰੱਖਣਾ ਕਦੇ ਵੀ ਸ਼ੁੱਧ ਕਿਰਿਆ ਬਣਾ ਕੇ ਰੱਖਣੀ ਹੈ ਰਸਤੇ ਦੇ ਵਿੱਚ ਰੋਜ਼ ਇਹ ਕਰਮ ਨਹੀਂ ਕਦੇ ਕਰਨੇ ਗਾਏ ਪਿੱਪਰ ਕੋ ਪਾਏ ਨਾ ਛੁਵੇ ਗਾਂ ਨੂੰ ਤੇ ਬ੍ਰਾਹਮਣ ਨੂੰ ਪੈਰ ਨਾ ਮਾਰੇ ਕਈ ਗਾਵਾਂ ਨੂੰ ਪੈਰ ਮਾਰਦੇ ਆ ਦੁੱਧ ਦੇਣ ਵਾਲਾ ਕੋਈ ਵੀ ਪਸ਼ੂ ਹੈ ਚਾਹੇ ਗਾਂ ਚਾਹੇ ਮੱਝ ਹੈ ਬਈ ਬੈਲ ਹੈ ਆਪਣੇ ਹਲ ਜੋੜੇ ਜਾਂਦੇ ਆ ਪੁਰਾਣੇ ਬਜ਼ੁਰਗ ਪੈਰ ਨਹੀਂ ਲਾਉਣ ਦਿੰਦੇ ਸਨ ਸਿਆਣੇ ਕਹਿੰਦੇ ਪੈਰ ਨਾ ਲਾਈ ਇਹਨਾਂ ਨੂੰ ਪੈਰਾਂ ਨਾਲ ਨਹੀਂ ਕਦੇ ਮਾਰਨਾ ਅੰਨ ਭੁਗਤ ਕੀ ਨਿੰਦ ਨਾ ਪਵੇ ਜਿਹੜਾ ਅੰਨ ਖਾਧਾ ਉਹਦੀ ਨਿੰਦਿਆ ਨਾ ਕਰੇ ਗਰੀਬ ਸਿੱਖ ਨੇ ਦਾਲ ਨਾਲ ਪ੍ਰਸ਼ਾਦਾ ਛਕਾ ਤਾਂ ਬਾਹਰ ਜਾ ਕੇ ਨਿੰਦਿਆ ਕਰਦਾ ਕੀ ਕੀਤਾ ਇਹਨੇ ਮਹਾਰਾਜ ਕਹਿੰਦੇ ਨੂੰ ਪਾਪ ਲੱਗੇਗਾ ਜਿਹੜਾ ਅੰਨ ਦੀ ਨਿੰਦਿਆ ਕਰਦਾ ਜਿਹੋ ਜਿਹਾ ਮਿਲੇ ਸ਼ੁਕਰਾਨਾ ਕਰਕੇ ਛਕੇ ਵਾਹਿਗੁਰੂ ਦਾ ਰਹਿ ਇਕਾਂਤ ਬੈਠ ਕਰ ਧਿਆਨ ਇਕਾਂਤ ਵਿੱਚ ਬੈਠ ਕੇ ਪਰਮੇਸ਼ਰ ਦਾ ਧਿਆਨ ਕਰੇ ਵਾਹਿਗੁਰੂ ਨਾਲ ਮਨ ਨੂੰ ਜੋੜੇ ਹਿਰਦੇ ਗਨੇ ਨਾ ਚਾਹੀਏ ਤਾਂ ਨਾਨਾ ਹਿਰਦੇ ਦੇ ਵਿੱਚ ਕਦੇ ਵੀ ਨਾਨਾ ਤਰ੍ਹਾਂ ਦੀਆਂ ਗਿਣਤੀਆਂ ਮਿਣਤੀਆਂ ਮਨ ਨੂੰ ਭਟਕਣ ਮਨ ਨੂੰ ਭਟਕਣ ਨਾ ਦੇਵੇ ਉਧਰੋਂ ਮਨ ਨੂੰ ਮੋੜ ਮੋੜ ਕੇ ਨਾਮ ਵਿੱਚ ਲਾਵੇ ਗੁਰੂ ਦਾ ਧਿਆਨ ਕਰੇ ਪਾਂਬਰ ਨਾਰੀ ਪਰ ਕੀ ਬੁਰੀ ਪਾਂਬਰ ਬੰਦਾ ਜਿਹੜਾ ਨਾ ਪਾਂਬਰ ਬੰਦਾ ਨਾਸਤਕ ਪਾਂਬਰ ਦੀ ਸੰਗਤ ਨਾ ਕਰੇ ਪਰਾਈ ਇਸਤਰੀ ਤੇ ਬੁਰੀ ਨਿਗਾਹ ਨਾ ਰੱਖੇ ਰਾਜਦੂਤ ਕੀ ਮੈਤਰੀ ਸ਼ੁਰੀ ਜਿਹੜਾ ਰਾਜਦੂਤ ਹੈ ਨਾ ਸੂਹੀਆ ਖਬਰਾਂ ਦੇਣ ਵਾਲਾ ਖਬਰੀ ਉਹਦੇ ਨਾਲ ਮਿੱਤਰਤਾ ਨਹੀਂ ਕਰਨੀ ਸੀ ਆਈ ਡੀ ਵਾਲਿਆਂ ਨਾਲ ਕਹਿੰਦੇ ਇਹਨਾਂ ਦੀ ਮੈਤਰੀ ਜਿਹੜੀ ਹੈ ਛੁਰੀ ਵਰਗੀ ਹੈ ਛੁਰੀ ਵਰਗੀ ਪਤਾ ਨਹੀਂ ਕਦੋਂ ਇਹਨਾਂ ਨੇ ਆਪਣਾ ਦਾ ਚਲਾ ਦੇਣਾ ਹੁੰਦਾ ਆਪਣੇ ਹਿੱਤ ਵਾਸਤੇ ਸਕਲ ਰਾਤ ਜਾਗਰਤ ਨਹਿ ਰਹੇ ਐਵੇਂ ਨਾ ਸਾਰੀ ਰਾਤ ਜਾਗਦਾ ਰਵੇ ਕਿ ਮੈਂ ਸਾਰੀ ਰਾਤ ਹੀ ਜਾਗਦਾ ਹਾਂ ਬੜਾ ਭਜਨ ਕਰਦਾ ਮੈਂ ਤੁਹਾਨੂੰ ਬਹੁਤ ਬਾਰ ਨਹਿ ਗਹਿ ਗ੍ਰਸਤ ਵੀ ਨਾ ਬਹੁਤਾ ਕਰੇ ਐਵੀਂ ਗ੍ਰਸਤ ਵਿੱਚ ਹੀ ਫਸਿਆ ਰਹਿਆ ਹੈ ਸਿਬਲ ਦੂਤ ਅਬਨਾਸ਼ੀ ਸਿੱਖ ਔਰ ਆਲਸੀ ਬਹੁਤਾ ਆਲਸੀ ਵੀ ਨਹੀਂ ਬਣਨਾ ਤੇ ਅਨਅਭਿਆਸੀ ਅਭਿਆਸ ਤੋਂ ਨਾਮ ਜਪਣ ਤੋਂ ਬਿਨਾਂ ਨਹੀਂ ਰਹਿਣਾ ਅਨਅਭਿਆਸੀ ਨਹੀਂ ਹੋਣਾ ਨਾਮ ਜਪਣ ਤੋਂ ਬਿਨਾਂ ਨਹੀਂ ਬਾਣੀ ਪੜ੍ਹਨ ਤੋਂ ਬਿਨਾਂ ਨਹੀਂ ਹੋਣਾ
कदे भी कच्चा सूखा त्यागे आमिख आमिख ना मास है चे कच्चा चे पक्का मास नी कदे भुल के खाना मास खान दी मनाही है पर की रमती नारी शोर पर स्त्री नु कदे रमण नी करना पाई अपनी धी पैण मां समझना है जे अपनी स्त्री है ठोर जे अपनी इंद्री है ठोर अपनिया इंद्रिया नु अपने वस विच रखना ਐਵੇਂ ਨੀ ਇਹਨਾਂ ਇੰਦਰੀਆਂ ਦੇ ਮਗਰ ਲੱਗ ਕੇ ਮਾੜੇ ਕਰਮ ਕਰਨੇ ਐ ਦੰਭ ਨਾਸਤਕੀ ਮਤ ਸਰਪ ਤਜੈ ਮਨ ਦੌੜਦਾ ਕਹਿੰਦਾ ਚੋਰੀ ਕਰ ਲੈ ਪੈਰ ਕਹਿੰਦੇ ਐ ਮਨ ਕਹਿੰਦਾ ਚੱਲ ਚੱਲ ਕੇ ਯਾਰੀ ਕਰਕੇ ਆਈਏ ਇਹਨਾਂ ਨੂੰ ਰੋਕ ਕੇ ਰੱਖਣਾ ਠੌਰ ਟਿਕਾਣੇ ਰੱਖਣਾ ਇਸ ਕਰਕੇ ਕਹਿੰਦੇ ਇਉਂ ਬਈ ਅੱਗੇ ਅਸੂਆ ਨਿੰਦ ਦੰਭ ਨਾਸਤਕੀ ਮਤ ਸਰ ਤਜੇ ਦੰਭੀ ਪਖੰਡੀ ਤੇ ਨਾਸਤਕ ਤੇ ਈਰਖਾ ਕਰਨ ਵਾਲੇ ਲੋਕ ਇਹਨਾਂ ਦਾ ਤਿਆਗ ਕਰਨਾ ਇਹਨਾਂ ਦੇ ਨੇੜੇ ਨਹੀਂ ਜਾਣਾ ਅਸੂਆ ਨਿੰਦਾ ਚਿੰਤ ਨਾ ਭਜੇ ਅਸੂਆ ਦੂਜਿਆਂ ਵਿੱਚ ਦੋਸ਼ ਰੋਪਣ ਵਾਲਾ ਦੋਸ਼ ਲਾਉਣ ਵਾਲਾ ਨਿੰਦਿਆ ਕਰਨ ਵਾਲਾ ਅਤੇ ਚਿੰਤਾ ਇਹਨਾਂ ਨਾਲ ਨਹੀਂ ਬੈਠਣਾ ਉੱਠਣਾ ਰੱਖਣਾ ਇਹਨਾਂ ਨੂੰ ਨਹੀਂ ਮਿਲਣਾ ਕਦੇ ਇਹਨਾਂ ਨੂੰ ਤਾਂ ਯਾਦ ਵੀ ਨਹੀਂ ਰੱਖਣਾ ਭਜੇ ਦਾ ਅਰਥ ਹੈ ਇਹਨਾਂ ਨੂੰ ਭੁਲਾ ਦੇਣਾ ਚੇਤੇ ਨਹੀਂ ਰੱਖਣਾ ਖਗ ਤਰਵਰ ਜਗ ਵਾਸ ਨਿਹਾਰ ਸੰਸਾਰ ਵਿੱਚ ਵਾਸ ਇਸ ਤਰ੍ਹਾਂ ਸਮਝੇ ਕਿ ਜਿਵੇਂ ਪੰਛੀ ਸੰਸਾਰ ਵਿੱਚ ਰਹਿੰਦੇ ਹੈ ਬਿਰਚ ਜਿਵੇਂ ਸੰਸਾਰ ਵਿੱਚ ਆਪਣਾ ਵਾਸਾ ਰੱਖਦੇ ਕੋਈ ਮੇਰ ਨਹੀਂ ਬਣਾਉਂਦੇ ਰਹਿਣ ਦਿਨਾਂ ਨਿਜ ਤੱਤਵ ਵਿਚਾਰ ਰਾਤ ਦਿਨ ਵਾਹਿਗੁਰੂ ਦੀ ਵਿਚਾਰ ਕਰਨੀ ਹੈ ਤਤ ਸਰੂਪ ਪਰਮੇਸ਼ਰ ਦੀ ਬ੍ਰਹਮ ਵਿਚਾਰ ਇਹ ਵਿਰਾਗ ਲਖ ਜਗਤ ਅਸਾਰ ਹਿਰਦੇ ਵਿੱਚ ਵੈਰਾਗ ਰੱਖਣਾ ਸੰਸਾਰ ਨੂੰ ਨਾਸਵੰਤ ਸਮਝਣਾ ਹੈ ਦੇਹ ਪ੍ਰਾਣ ਗੁਰ ਆਤਮ ਨਿਆਰਾ ਸਰੀਰ ਵੀ ਪ੍ਰਾਣ ਵੀ ਤਿੰਨੇ ਗੁਣ ਵੀ ਇਹ ਆਤਮਾ ਤੋਂ ਵੱਖਰੇ ਹੈ ਇਹ ਸਮਝਣਾ ਹੈ ਆਤਮ ਸਰੂਪ ਸਭ ਤੋਂ ਉੱਤੇ ਹੈ ਸੁਣ ਕਰ ਸ਼ਾਸਤਰਨ ਗਰਭ ਗਵਾਵੇ ਸ਼ਾਸਤਰਾਂ ਦੀ ਵਿਚਾਰ ਸੁਣ ਕੇ ਹੰਕਾਰ ਛੱਡਣਾ ਕਦੇ ਹੰਕਾਰ ਨਹੀਂ ਕਰਨਾ ਭਾਈ ਦੁਨੀਆਂ ਤਾਂ ਦੁਨਿਆਵੀ ਸੁੱਖਾਂ ਦਾ ਹੰਕਾਰ ਕਰਦੀ ਕਈ ਵਾਰੀ ਬੰਦਾ ਭਗਤੀ ਮਾਰਗ 'ਚ ਚੱਲਦਾ ਆਪਣੇ ਸ਼ੁਭ ਗੁਣਾਂ ਦਾ ਹੰਕਾਰ ਕਰ ਬੈਠਦਾ ਇਹ ਨਹੀਂ ਕਰਨਾ ਕਦੇ ਵੀ ਕਾਹੂ ਵਸਤ ਸੋ ਨਿਹੋ ਨਾ ਲਾਵੇ ਸ਼ਾਸਤਰ ਵਿਚਾਰ ਸੁਣ ਕੇ ਹੰਕਾਰ ਤਿਆਗਣਾ ਕਿਸੇ ਵੀ ਵਸਤੂ ਨਾਲ ਦੁਨਿਆਵੀ ਵਸਤੂ ਪਰਾਏ ਦੀ ਵਸਤੂ ਨਾਲ ਮੋਹ ਨਹੀਂ ਕਰਨਾ ਇਹ ਇੱਛਾ ਨਹੀਂ ਕਰਨੀ ਕਿ ਮੈਂ ਲੈ ਲਵਾਂ ਧੀਰਜ ਸੋ ਵਿਵਹਾਰ ਘਟਾਵੇ ਧੀਰਜ ਭਾਵ ਹੌਲੀ ਹੌਲੀ ਮਨ ਨੂੰ ਨਾਮ ਵਿੱਚ ਜੋੜ ਕੇ ਜਦੋਂ ਇਕਾਗਰ ਹੋ ਜਾਏ ਟਿਕ ਜਾਏ ਤਾਂ ਵਿਹਾਰਾਂ ਵਾਲੀ ਬਿਰਤੀ ਨੂੰ ਰੋਕਣਾ ਹੈ ਉੱਧਰ ਨਹੀਂ ਪਰਚਣਾ ਸਹਿਜ ਸਹਿਜ ਸਭ ਤੋਂ ਛੁਟਕਾਵੇ ਹੌਲੀ ਹੌਲੀ ਸਭ ਤੋਂ ਛੁਟਕਾਰਾ ਪਾ ਲਵੇ ਜਿੰਨੇ ਵੀ ਅਸਨ ਵਸਨ ਹਨ ਵਿਅਸਨ ਹੈਗੇ ਆ ਜਿਹੜੇ ਇਹਨਾਂ ਤੋਂ ਛੁਟਕਾਰਾ ਪਾਉਣਾ ਕਰੇ ਦਿਸੇ ਕੁਦੀ ਸੁਮਤ ਕਾ ਬੋਧਕ ਜਿਹੜਾ ਖੋਟੀ ਬੁੱਧੀ ਵਾਲਾ ਬੰਦਾ ਦਿਸੇ ਕਿਤੇ ਵੀ ਤਾਂ ਸ੍ਰੇਸ਼ਟ ਮਤ ਨਾਲ ਸ੍ਰੇਸ਼ਟ ਵਿਚਾਰ ਨਾਲ ਉਹਨੂੰ ਗਿਆਨ ਕਰਾਉਣਾ ਸਮਝਾਉਣਾ ਖੋਟੀ ਮਤ ਉਹਦੀ ਦੂਰ ਕਰਨੀ ਆ ਬਈ ਖੋਟੀ ਬੁੱਧੀ ਵਾਲੇ ਦੀ ਪ੍ਰਾਣ ਅਪਾਨ ਕੀ ਗਤ ਨਾ ਸੋਧਕ ਪ੍ਰਾਣ ਅਪਾਨ ਦੀ ਗਤੀ ਨੂੰ ਕੀ ਸੋਧਣਾ ਸਵਾਸ ਉੱਤੇ ਜਾਂਦੇ ਆ ਥੱਲੇ ਆਉਂਦੇ ਆ ਇਹਨਾਂ ਨੂੰ ਨਾਮ ਵਿੱਚ ਲਾਉਣਾ ਹੈ ਇਹਨਾਂ ਦੀ ਗਤੀ ਇਹਨਾਂ ਦੀ ਚਾਲ ਵਿੱਚ ਨਾਮ ਨੂੰ ਵਸਾਉਣਾ ਹੈ ਵੱਡੀ ਬੇਰ ਭੋਜਨ ਨਾ ਖਾਏ ਬਹੁਤੀ ਵਾਰੀ ਭੋਜਨ ਨਾ ਖਾਵੇ ਹੁਣੇ ਖਾਧਾ ਫਿਰ ਲੰਗਰ ਨੂੰ ਤੁਰ ਜਾਵੇ ਕਹਿੰਦਾ ਲਿਆਓ ਪਕੌੜੇ ਫਿਰ ਕਹਿੰਦਾ ਖੀਰ ਖਾਣੀ ਹੈ ਘੜੀ ਘੜੀ ਖਾਈ ਜਾਂਦਾ ਬਹੁਤੀ ਵੇਰੀ ਨਹੀਂ ਖਾਣਾ ਬਈ ਮਨ ਵਡਾਈ ਆਪਣ ਨਾ ਗਾਏ ਕਈਆਂ ਦੀ ਨਾ ਕੋਈ ਵਡਿਆਈ ਨਾ ਕਰੇ ਵੀ ਕੋਈ ਬੰਦਾ ਨਾ ਕਿਸੇ ਨੂੰ ਚੰਗਾ ਨਾ ਕਹੇ ਉਹ ਚੌਂ ਬੰਦਿਆਂ 'ਚ ਬੈਠ ਕੇ ਫਿਰ ਆਪਣੀ ਵਡਿਆਈ ਆਪੇ ਕਰਨ ਲੱਗ ਜਾਂਦੇ ਆ ਵੀ ਮੈਂ ਬੜਾ ਚੰਗਾ ਮੇਰੇ ਵਰਗਾ ਧਰਮਾਤਮਾ ਕੋਈ ਨਹੀਂ ਮੇਰੇ ਵਰਗਾ ਹੈ ਉਹ ਸਾਡੇ ਜਥੇ ਵਿੱਚ ਇੱਕ ਸਿੰਘ ਹੁੰਦਾ ਵਾਹ ਵੀ ਫਲਾਨਾ ਤੇਰੇ ਵਰਗਾ ਦੁਨੀਆ 'ਚ ਵਾਹ ਵੀ ਤੇਰੇ ਵਰਗੇ ਡੌਲੇ ਤੇਰੇ ਵਰਗਾ ਮਹਾਨ ਸਿਆਣਾ ਕੋਈ ਨਹੀਂ ਕਹਿੰਦੇ ਆਪਣੀ ਵਡਿਆਈ ਭੁੱਲ ਕੇ ਵੀ ਨਹੀਂ ਕਦੇ ਕਰਨੀ ਮਹਾਰਾਜ ਕਹਿੰਦੇ ਮੂਰਖਾਂ ਦਾ ਕੰਮ ਹੈ ਕੁਸਤ ਕੁਭੋਜ ਸਵਨਾਰੀ ਸੋਭਾ ਕੁਸਤ ਖੋਟਾ ਹੱਠ ਨਹੀਂ ਕਰਨਾ ਬਿਨਾਂ ਮਤਲਬ ਤੋਂ ਖੋਟਾ ਭੋਜਨ ਨਹੀਂ ਕਰਨਾ ਔਰ ਸਵੈ ਨਾਰੀ ਸੋਭਾ ਆਪਣੀ ਇਸਤਰੀ ਦੀ ਵਡਿਆਈ ਨਾ ਕਰੀ ਜਾਵੇ ਉਹਦੇ ਮੂੰਹ ਤੇ ਬੈਠ ਬੈਠ ਕੇ ਉਹ ਚਾਵਲ ਜੋ ਸਿਰ ਚੜ ਜੂਗੀ
ਇਸ ਕਰਕੇ ਆਪਣੀ ਇਸਤਰੀ ਦੀ ਨਾ ਫੋਕੀ ਵਡਿਆਈਆਂ ਕਰੀ ਜਾਵੇ ਬਿਨਾਂ ਮਤਲਬ ਤੋਂ ਇਨਕੋ ਤਜੈ ਨਾ ਧਰ ਉਰ ਲੋਭਾ ਇਸ ਕਰਕੇ ਕੁਸੰਗਤ ਦੀਆਂ ਗੱਲਾਂ ਨੂੰ ਤਿਆਗੇ ਤੇ ਹਿਰਦੇ ਵਿੱਚ ਲੋਭ ਨਾ ਧਾਰਨ ਕਰੇ ਖਲ ਕੀ ਮਲ ਕੀ ਨਟ ਕੀ ਪੰਗਤ ਮੂਰਖ ਦੀ ਮਲ ਦੀ ਔਰ ਨਟ ਜਿਹੜੇ ਤਮਾਸ਼ਾ ਕਰਨ ਵਾਲੇ ਐ ਪੁੱਤਰ ਪੜਾਵੇ ਸਾਧੂ ਸੰਗਤ ਇਹਨਾਂ ਦੀ ਪੰਗਤ ਇਹਨਾਂ ਦੀ ਸੰਗਤ ਨਾ ਕਰੇ ਪੁੱਤਰ ਨੂੰ ਪੜਾਵੇ ਸਾਧੂਆਂ ਦੀ ਸੰਗਤ ਵਿੱਚ ਆਪਣੇ ਪੁੱਤਰ ਨੂੰ ਸਾਧੂਆਂ ਦੀ ਸੰਗਤ ਵਿੱਚ ਪੜ੍ਹਨੇ ਪਾਵੇ ਬਈ ਹੁਣ ਦੇਖੋ ਟਕਸਾਲ ਨੇ ਪ੍ਰੋਫੈਸ਼ਨਲ ਕਾਲਜ ਗੁਰਮਤਾਫ ਦਮਦਮੀ ਟਕਸਾਲ ਬਣਾਈ ਹੈ ਇਹ ਸੰਸਥਾ ਔਰ ਇਸ ਵੇਰੀ ਸਿੰਘਾਂ ਨੇ ਵਿਚਾਰ ਕੀਤੀ ਨੌਵੀਂ ਦਸਵੀਂ ਤੋਂ ਬੱਚੇ ਲੈ ਕੇ ਐਮ ਏ ਬੀ ਏ ਫਰੀ ਕਰਾ ਰਹੀ ਹੈ ਜਥੇਬੰਦੀ ਫਰੀ ਸਾਰੀ ਵਿੱਦਿਆ ਪੜ੍ਹਾਈ ਜਾ ਰਹੀ ਹੈ ਦੁਨਿਆਵੀ ਵੀ ਬੀ ਏ ਐਮ ਏ ਤੱਕ ਔਰ ਫਿਰ ਨਾਲ ਗੁਰਬਾਣੀ ਦੇ ਗੁਰਮਤ ਦੇ ਗਿਆਤੇ ਕਥਾ ਵਾਚਕ ਵੀ ਔਰ ਸਾਰਾ ਖਰਚ ਜਥੇਬੰਦੀ ਕਰ ਰਹੀ ਹੈ ਸੋ ਇਸ ਲਈ ਆਪਣੇ ਬੱਚਿਆਂ ਨੂੰ ਭਾਈ ਦੁਨਿਆਵੀ ਵਿੱਦਿਆ ਵੀ ਗੁਰਮਤ ਦੀ ਵਿੱਦਿਆ ਵੀ ਪੜ੍ਹਾਉਣ ਵਾਸਤੇ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਭੇਜੋ ਤਾਂ ਕਰਕੇ ਆਪਣੇ ਬੱਚੇ ਜਿਹੜੇ ਆ ਉਹ ਦੁਨਿਆਵੀ ਵਿੱਦਿਆ ਵਿੱਚ ਵੀ ਨਿਪੁੰਨ ਗੁਰਮਤ ਦੇ ਵਿੱਚ ਵੀ ਅਤੇ ਦੁਨੀਆਂ ਭਰ ਵਿੱਚ ਜਾ ਕੇ ਸਿੱਖ ਪੰਥ ਦੀ ਉਹ ਸੇਵਾ ਕਰਨ ਕਹਿਣਾ ਤਾਂ ਨਹੀਂ ਮੈਨੂੰ ਬਣਦਾ ਹੁਣ ਵਿਦੇਸ਼ਾਂ ਵਿੱਚ ਜਿੰਨੇ ਗੁਰਦੁਆਰੇ ਆ ਉੱਥੇ ਤੁਹਾਡੇ ਬੱਚੇ ਗ੍ਰੰਥੀ ਲੱਗਣਗੇ ਕਥਾ ਵਾਚਕ ਲੱਗਣਗੇ ਰਾਗੀ ਲੱਗਣਗੇ ਸੌ ਸੌ ਬੰਦੇ ਨੂੰ ਇੱਕ ਇੱਕ ਸਿੰਘ ਰਿਸ਼ਤੇਦਾਰਾਂ ਪਰਿਵਾਰਾਂ ਤੱਕ ਪਾਲੀ ਜਾਂਦਾ ਸੇਵਾ ਵੀ ਕਰਦਾ ਅਤੇ ਉੱਥੇ ਕੌਣ ਬੈਠੇ ਆ ਜਾ ਕੇ ਗੁਰਦੁਆਰੇ ਤੁਸੀਂ ਬਣਾਉਂਦੇ ਆ ਆ ਕੇ ਵਿਚਾਰੇ ਹੋਰ ਆ ਕੇ ਉੱਥੇ ਮਾੜਾ ਮੋਟਾ ਨਾ ਉਹਨਾਂ ਨੂੰ ਪਾਠ ਆਉਂਦਾ ਨਾ ਕੀਰਤਨ ਉਹ ਆ ਕੇ ਗ੍ਰੰਥੀ ਕਥਾ ਵਾਚਕ ਲੱਗੇ ਹੋਏ ਆ ਕਿਉਂ ਇਸ ਮਾਰਗ ਤੋਂ ਆਪਾਂ ਇੰਨਾ ਮਨ ਦੇ ਵਿੱਚ ਗਲਤ ਖਿਆਲ ਰੱਖਦੇ ਹਾਂ ਆਪਣੇ ਨਸ਼ੇ ਪੀ ਕੇ ਗਲੀ ਵਿੱਚ ਪੁੱਤ ਮਰ ਜੇ ਮਾਂ ਬਾਪ ਉਹ ਦੁੱਖ ਝੱਲ ਲੈਂਦੇ ਆ ਜੇ ਬੱਚਾ ਗੁਰੂ ਕਾ ਕਥਾ ਵਾਚਕ ਰਾਗੀ ਢਾਡੀ ਬਣਦਾ ਹਜ਼ਾਰਾਂ ਨੂੰ ਸਵਾਰਦਾ ਹਜ਼ਾਰਾਂ ਦਾ ਭਲਾ ਕਰਦਾ ਉਹਨੂੰ ਨਹੀਂ ਚੰਗਾ ਸਮਝਦੇ ਤੁਸੀਂ ਸੋ ਮੇਰੀ ਬੇਨਤੀ ਹੈ ਜਿਹੜੇ ਬੱਚੇ ਵਿਗੜ ਰਹੇ ਆ ਇਹਨਾਂ ਨੂੰ ਸਿੱਖਾਂ ਦੀਆਂ ਸੰਸਥਾਵਾਂ ਵਿੱਚ ਭੇਜ ਕੇ ਵਿੱਦਿਆ ਦੁਨਿਆਵੀ ਵੀ ਪੜ੍ਹਾਓ ਗੁਰਮਤ ਦੀ ਵਿੱਦਿਆ ਵੀ ਪੜ੍ਹਾਓ ਔਰ ਫਰੀ ਸੇਵਾ ਟਕਸਾਲ ਸਾਰੀ ਕਰ ਰਹੀ ਹੈ ਕੋਈ ਖਰਚਾ ਇੱਕ ਪੈਸੇ ਦਾ ਨਹੀਂ ਲਿਆ ਜਾਂਦਾ ਵਸਤਰ ਲੰਗਰ ਪੜ੍ਹਾਈ ਸਭ ਕੁਛ ਇੱਕ ਇੱਕ ਬੱਚੇ 'ਤੇ ਸੱਤਰ ਹਜ਼ਾਰ ਰੁਪਇਆ ਖਰਚ ਆਉਂਦਾ ਸਾਲ ਦਾ ਸਾਰਾ ਜਥੇਬੰਦੀ ਪਰਉਪਕਾਰ ਹਿੱਤ ਕਰ ਰਹੀ ਹੈ ਸੋ ਭਾਈ ਆਪਣੇ ਬੱਚਿਆਂ ਨੂੰ ਸਾਧੂਆਂ ਦੀ ਸੰਗਤ ਵਿੱਚ ਗੁਰਮਤ ਦੀ ਵਿੱਦਿਆ ਦੁਨਿਆਵੀ ਵਿੱਦਿਆ ਪੁਰਾਣੇ ਸਮਿਆਂ ਵਿੱਚ ਜਿਹੜਾ ਵੀ ਮੁਸਲਮਾਨਾਂ ਦੀ ਗੱਲ ਆਪਾਂ ਕਰਦੇ ਹਾਂ ਵੀ ਮੁਸਲਮਾਨ ਆਪਣੇ ਧਰਮ ਵਿੱਚ ਬੜੇ ਪੱਕੇ ਹੈ ਕਿਉਂ ਪੱਕੇ ਹੈ ਕਦੇ ਸੋਚਿਆ ਉਹ ਤਾਂ ਪੱਕੇ ਆ ਉਹਨਾਂ ਦੇ ਮਦਰੱਸੇ ਆ ਮਸੀਤਾਂ ਦੇ ਵਿੱਚ ਉੱਥੇ ਉਹਨਾਂ ਦੇ ਕਾਜੀ ਮੁੱਲਾ ਉਹਨਾਂ ਨੂੰ ਪੜ੍ਹਾਉਂਦੇ ਹੈ ਤਾਂ ਉਹ ਆਪਣੇ ਧਰਮ ਵਿੱਚ ਪਰਪੱਕ ਰਹਿੰਦੇ ਹੈ ਤੁਸੀਂ ਆਪਣੇ ਬੱਚਿਆਂ ਨੂੰ ਗੁਰਦੁਆਰੇ ਨਾ ਤੂੰ ਜਾਈ ਉੱਥੇ ਤੂੰ ਭਾਈ ਦੀ ਬਣ ਜਾਏਗਾ ਉਹ ਸਿਨੇਮੇ ਦੇਖ ਦੇਖ ਕੇ ਅਤੇ ਉਹ ਐਕਟਰ ਉਹੋ ਜਿਹੇ ਦੇਖ ਕੇ ਜਿਹੜੇ ਤੰਬਾਕੂ ਪੀ ਰਹੇ ਆ ਨਸ਼ੇ ਖਾ ਰਹੇ ਆ ਅਤੇ ਫਿਰ ਉਹ ਬੱਚੇ ਗਲੀਆਂ 'ਚ ਡਿੱਗੇ ਫਿਰਦੇ ਆ ਔਰ ਸਮੈਕ ਪੀ ਪੀ ਕੇ ਮਰੀ ਜਾਂਦੇ ਆ ਉਹ ਦੁੱਖ ਝੱਲੀ ਜਾਂਦੇ ਆ ਸੋ ਭਾਈ ਇਹ ਮੇਰੀ ਬੇਨਤੀ ਹੈ ਹਿਰਦੇ ਵਿੱਚ ਝਾਤ ਮਾਰੋ ਜਰਾ ਆਪਣੇ ਬੱਚੇ ਬੱਚੀਆਂ ਨੂੰ ਗੁਰਮਤ ਦੀ ਵਿੱਦਿਆ ਪੜ੍ਹਾਓ ਔਰ ਨਾਲ ਨਾਲ ਦੁਨਿਆਵੀ ਵਿੱਦਿਆ ਪੜ੍ਹਾਓ ਸਿੱਖ ਧਰਮ ਤਾਂ ਪਰਪੱਕ ਰਹਿ ਕੇ ਦੁਨੀਆਂ ਵਿੱਚ ਫੈਲਣਾ ਜੇ ਬੱਚਿਆਂ ਨੂੰ ਸਿੱਖੀ ਨਾਲ ਜੋੜੋਗੇ ਜੇ ਬੱਚਿਆਂ ਨੂੰ ਸਿੱਖਾਂ ਦੀਆਂ ਸੰਸਥਾਵਾਂ ਵਿੱਚ ਭੇਜ ਕੇ ਪੜ੍ਹਾਓਗੇ ਜਿਹੜੇ ਬਚਪਨ 'ਚ ਸੰਸਕਾਰ ਬਣ ਗਏ ਉਹ ਕਦੇ ਡੋਲਣ ਨਹੀਂ ਦਿੰਦੇ ਵੱਡੇ ਹੋ ਕੇ ਉਹ ਅਸਰ ਨਹੀਂ ਪੈਂਦਾ ਇਸ ਕਰਕੇ ਭਾਈ ਯਹੂਦੀਆਂ ਦੀ ਗੱਲ ਤਾਂ ਬੜੀ ਕਰਦੇ ਹਾਂ ਵੀ ਯਹੂਦੀ ਦੁਨੀਆਂ ਵਿੱਚ ਅੱਜ ਬਹੁਤ ਪਾਵਰਫੁੱਲ ਸ਼ਕਤੀਸ਼ਾਲੀ ਹੈ ਤੁਹਾਨੂੰ ਪਤਾ ਵੀ ਉਹ 5 ਸਾਲ ਦੇ ਬੱਚੇ ਨੂੰ ਤੌਰੇਤ ਯਹੂਦੀਆਂ ਜਿਹੜਾ ਧਾਰਮਿਕ ਗ੍ਰੰਥ ਉਹਦੇ ਕੰਨਾਂ ਵਿੱਚ ਉਹਦਾ ਪਾਠ ਪਾਉਂਦੇ ਆ ਦੋ ਦੋ ਘੰਟੇ ਬੈਠ ਕੇ ਕੋਲੇ ਮਾਂ ਬਾਪ ਸ਼ੁੱਕਰਵਾਰ ਨੂੰ ਸਾਰਾ ਦਿਨ ਛੁੱਟੀ ਵੱਡੇ ਤੋਂ ਵੱਡੇ ਅਮੀਰ ਯਹੂਦੀ ਨੇ ਕਰਨਾ ਛੁੱਟੀ ਵਾਲੇ ਦਿਨ ਸਾਰੇ ਫੋਨ ਬੰਦ ਸਾਰੇ ਕੰਮ ਬੰਦ ਸਾਰੇ ਪਰਿਵਾਰ ਨੇ ਬੱਚਿਆਂ ਨਾਲ ਬੈਠ ਕੇ ਆਪਣੇ ਧਾਰਮਿਕ ਗ੍ਰੰਥ ਦਾ ਪਾਠ ਕਰਦੇ ਆ ਸਾਖੀਆਂ ਸੁਣਾਉਂਦੇ ਆ
ਬੱਚਿਆਂ ਨੂੰ ਧਾਰਮਿਕ ਅਸੂਲਾਂ ਵਿੱਚ ਪ੍ਰਪੱਕ ਕਰਦੇ ਹੈ। ਕਿਸੇ ਯਹੂਦੀ ਨੂੰ ਪੁੱਛਿਆ ਸੀ ਕਿ ਤੁਹਾਡੀ ਇੰਨੀ ਤਰੱਕੀ ਕਿਉਂ ਹੈ, ਉਹ ਕਹਿੰਦੇ ਅਸੀਂ ਆਪਣੇ ਧਰਮ ਨੂੰ ਪੜ੍ਹਿਆ, ਆਪਣੇ ਧਰਮ ਦੇ ਪੈਰੋਕਾਰ ਬਣੇ ਤਾਂ ਦੁਨੀਆਂ ਵਿੱਚ ਸਾਡੀ ਤਰੱਕੀ ਹੋਈ ਹੈ। ਤੁਹਾਡਾ ਇੰਨਾ ਮਹਾਨ ਗੁਰਸਿੱਖੀ ਧਰਮ ਦੁਨੀਆਂ ਵਿੱਚ ਇਹੋ ਜਿਹਾ ਧਰਮ ਨਹੀਂ, ਮੁਤਾਲਿਆ ਕਰਕੇ ਦੇਖ ਲਓ, ਸਭ ਤੋਂ ਵੱਧ ਤੁਸੀਂ ਪਛੜ ਗਏ। ਕਿਉਂ? ਕਿ ਸਾਡਾ ਬੱਚਾ ਜੀ ਗ੍ਰੰਥੀ ਨਾ ਬਣ ਜੇ, ਪਾਠੀ ਨਾ ਬਣ ਜੇ, ਰਾਗੀ ਨਾ ਬਣ ਜੇ, ਕਥਾਵਾਚਕ ਨਾ ਬਣ ਜੇ, ਸੰਤ ਨਾ ਬਣ ਜੇ, ਕੁਸੰਗੀ ਬਣ ਜੇ, ਅਨਪੜ੍ਹ ਤੁਰਿਆ ਫਿਰੇ ਦੁਨੀਆਂ ਵਿੱਚ, ਨਸ਼ੇ ਖਾ ਕੇ ਆਪ ਵੀ ਦੁਖੀ, ਮਾਂ ਬਾਪ ਨੂੰ ਵੀ, ਉਹਨਾਂ ਦਾ ਵੀ ਘਰ ਉਜਾੜ ਦਿੰਦੇ ਆ। ਬਈ ਇਹ ਬੇਨਤੀ ਹੱਥ ਜੋੜ ਕੇ ਆਪਣੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਪੜ੍ਹਾਓ, ਦੁਨਿਆਵੀ ਵਿੱਦਿਆ ਵੀ ਪੜ੍ਹਾਓ, ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਵਿੱਚ ਨਿਪੁੰਨ ਕਰੋ, ਇਹ ਸਿੱਖਿਆ ਦਿਆ ਕਰੋ, ਘਰਾਂ ਵਿੱਚ ਬਾਣੀ ਪੜ੍ਹਨ ਲਾਓ, ਸਤਸੰਗਤ ਵਿੱਚ ਲਾਓ। ਤੁਹਾਨੂੰ ਮਾਂ ਬਾਪ ਉਂਗਲੀਆਂ ਫੜ ਫੜ ਕੇ ਗੁਰਦੁਆਰੇ ਲਿਆਉਂਦੇ ਸਨ ਤਾਂ ਤੁਸੀਂ ਚੰਗੇ ਰਹਿ ਗਏ। ਜੇ ਆਪਣੇ ਬੱਚਿਆਂ ਨੂੰ ਉਂਗਲੀ ਫੜ ਕੇ ਨਾ ਗੁਰਦੁਆਰਿਆਂ 'ਚ ਲਿਆਂਦਾ, ਨਾ ਸੰਗਤ ਕੀਤੀ, ਤੁਹਾਡਾ ਭਵਿੱਖ ਆਉਣ ਵਾਲੇ ਸਮੇਂ 'ਚ ਬਹੁਤਾ ਚੰਗਾ ਨਹੀਂ ਹੈ। ਫਿਰ ਇਸ ਕਰਕੇ ਬਈ ਧਰੂ ਦੀ ਮਾਂ ਨਾਮ ਜਪਣ ਨਾ ਲਾਉਂਦੀ ਤਾਂ ਧਰੂ ਰਾਜ ਦੀ ਪਦਵੀ ਨਾ ਪ੍ਰਾਪਤ ਕਰਦਾ, ਰੱਬ ਨੂੰ ਨਾ ਮਿਲਦਾ। ਇਸ ਕਰਕੇ ਬਈ ਫਰੀਦ ਦੀ ਮਾਂ ਨੇ ਕੰਨ ਫੜ ਕੇ ਫਰੀਦ ਨੂੰ ਨਾਮ ਜਪਣ ਲਾਇਆ। ਅੱਜ ਦੁਨੀਆ ਫਰੀਦ ਸਾਹਿਬ ਦੀਆਂ ਉਦਾਹਰਣਾਂ ਦਿੰਦੀ ਹੈ, ਸਾਰਾ ਜੀਵਨ ਇਤਿਹਾਸ ਬਣ ਗਿਆ ਫਰੀਦ ਜੀ ਦਾ। ਇਸ ਕਰਕੇ ਬਈ ਆਪਣੇ ਬੱਚਿਆਂ ਨੂੰ ਸਾਧੂਆਂ ਦੀ ਸੰਗਤ ਵਿੱਚ ਭੇਜ ਕੇ ਵਿੱਦਿਆ ਪੜ੍ਹਾਉਣੀ, ਧਾਰਮਿਕ ਵੀ ਦੁਨਿਆਵੀ ਵੀ। ਅੱਗੇ ਤਾਂ ਇਕੱਲੀ ਧਾਰਮਿਕ ਵਿੱਦਿਆ ਹੀ ਪੜ੍ਹਾਈ ਜਾਂਦੀ, ਹੁਣ ਤਾਂ ਦੁਨਿਆਵੀ ਵੀ ਨਾਲ, ਸੋ ਇਉਂ ਵੀ ਪੜ੍ਹਾਉਣਾ ਹੈ। ਦੇਵ ਭਵਨ ਮੈਂ ਚਿਰ ਨਹਿ ਰਹਿ, ਮੰਦਰ ਦੇ ਵਿੱਚ ਲੰਮਾ ਸਮਾਂ ਬੈਠੇ ਨਹੀਂ ਰਹਿਣਾ ਹੈ, ਭਾਵ ਸੇਵਾ ਕਰਨੀ ਗੁਰ ਮੰਦਰ ਦੇ ਵਿੱਚ, ਗੁਰ ਅਸਥਾਨ ਵਿੱਚ ਕਰਨੀ, ਭੇਦ ਨਾ ਕਿਸੇ ਤੋਂ ਕਹੇ। ਵਿਹਲਾ ਬੈਠਾ ਗੁਰਦੁਆਰੇ ਦੇ ਅੰਦਰ, ਸੌਈ ਜਾਂਦਾ, ਉਂਘੀ ਜਾਂਦਾ, ਲੱਤਾਂ ਪਸਾਰ ਕੇ ਬੈਠ ਗਿਆ, ਉਹ ਗੁਰ ਮੰਦਰ, ਦੇਵ ਮੰਦਰ, ਗੁਰ ਮੰਦਰ, ਗੁਰੂ ਘਰ ਦਾ ਕੀ ਸਤਿਕਾਰ ਹੈ? ਜਿੰਨਾ ਚਿਰ ਕਥਾ ਕੀਰਤਨ ਚੱਲਦਾ, ਬਾਣੀ ਪੜ੍ਹਨੀ, ਉਨਾ ਚਿਰ ਬੈਠੋ, ਉਸ ਤੋਂ ਬਾਅਦ ਜਾ ਕੇ ਸੇਵਾ ਕਰੋ। ਇਸ ਕਰਕੇ ਵੀ ਕਰਨੀ ਭੇਦ ਨਾ ਕਿਸੇ ਕਹੇ, ਜਿਹੜੀ ਆਪਣੀ ਕਰਨੀ ਬੰਦਗੀ ਹੈ, ਆਪਣੇ ਸ਼ੁਭ ਗੁਣ ਹੈ, ਆਪਣੀ ਕਮਾਈ, ਉਹਦਾ ਭੇਤ ਨਾ ਦੇਵੇ ਕਿਸੇ ਨੂੰ। ਦੱਸਦਾ ਨਾ ਫਿਰ ਮੈਂ ਇੰਨੇ ਪਾਠ ਕੀਤੇ, ਕਈਆਂ ਦਾ ਸੁਭਾਅ ਹੁੰਦਾ ਮੈਂ ਅੱਜ ਨਾ 50 ਜਪਜੀ ਸਾਹਿਬ ਦੇ ਪਾਠ ਕਰ ਲਏ, ਬਸ 10 ਕੁ ਰਹਿ ਗਏ ਮੇਰੇ, ਬਈ ਦੱਸਣਾ ਮੈਂ ਇੰਨੇ ਪਾਠ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਸਿੱਖਿਆ ਦੇ ਰਿਹਾ ਆਪਣੀ ਕਰਨੀ ਦਾ, ਆਪਣੀ ਕਮਾਈ ਦਾ ਕਿਸੇ ਨੂੰ, ਹੋ ਨਿਜੀ ਖੁਦਾਏ ਦਾ ਭੇਤ ਨਾ ਕਿਸੇ ਦੇਣ, ਖੁਦਾ ਦੇ ਰੱਬ ਦੇ ਨੇੜੇ ਵੀ ਚੱਲਿਆ ਜਾ।